वाहेगुरु जी की फतेह। सिख चैनल्स के व्यूअर्स का बहुत बहुत स्वागत। आप जी के दास गुरदीप सिंह जागबरी वालों, लेकिन आप इस वक्त ये सोच के हैरान हो रहे होगे कि आप किस जगह उपर खड़े हाँ। रात काफ़ी गहरी है इस वक्त, आप जान रही हो, लेकिन जिस जगह उपर असी खड़े हाँ ये जंगल का माहौल है। ठंड बहुत ज़्यादा है इस जगह उपर, लेकिन जंगल के इस माहौल के असी सिख चैनल की टीम इन्नी रात गए क्यों लैके आए? सिर्फ इस करके कि आप जी नूं दिखा सकी असी कि कुछ लोग ऐसे ने जिहड़े साडे ने साडे विचों ही ने, और इस जंगल उजाड़ बियाबान दे विच जदों बाकी दे लोक अपनियां रजाइयां दा निग माण रहे ने और इस जंगल बियाबान दे विच ओह लोक सुते होए ने। हाँ, हो सकता है कि कुछ ड्रग खा के सुते होण, हो सकता है कि कुछ शराब दे नशे विच सुते होण, या हो सकता है कि कुछ अपने उपर रजाइयां ओढ़ के भी सुते होण। यह नज़ारा एक अद्भुत नज़ारा होएगा जिहड़ा कि मैं आप जी नूं दिखाउण जा रहा। बिल्कुल इस वक्त जंगल का माहौल है और बिल्कुल असी इस वक्त वड्डे वड्डे कंढियां दे घाह उपर तुर रहे हाँ, सिर्फ इस करके क्योंकि आप जिहड़े इस वक्त जाहिर तौर पर रजाइयां दा निग माण रहे होगे, उन्हां नूं असी इह दिखा सकीए कि साडे विचों ही कुछ लोग किन्नियां किन्नां जगह उपर जाके इस वक्त सो रहे ने। उन्हां दी त्रासदी की है कि साडे सतगुरु ने सानूं सिद्धांत दित्ता सी सिक्खी किस कदर असी संभालनी सी, किस पासे वल चले गए असी और किस पासे वल चले गए साडे लोग। इस वक्त बहुत जबरदस्त एक जंगल बियाबान है जिस जगह पर काफ़ी कंडे, क्योंकि रात का माहौल है जिवें कि आप देख रहे हो कि इन्हां कंडियां थाणी आपां लंघ के उस जगह उपर पहुँचांगे। और वो लोग किवें रहिंदे होणगे इस जगह उपर, सिर्फ ये नज़ारा आप देख सको, इस दे लई असी तुहाडे कोल इस जंगल बियाबान उजाड़ बियाबान दे विच आए हाँ ताकि आपू दिखा सकी कि किस जगह उपर ने वो लोग जेडे कि इस ठंडी रात के साए दे विच उस पुल दे हेठां एक थोड़ा जा असी वापस आने जी आप जी तक थोड़ा जा क्योंकि जंगल है। बहुत बहुत धन्यवाद, आप देखते रहना। कोई सर फिक्र वाली गल नहीं, कंडे चुप गए नहीं दिखाउणा वेखो ब्लड वगण लग पई लो लाइव करो लाइव करो करो लाइव इधर टार्च मारो डॉक्टर दे फेस ते पूरा कमरा ही नहीं, कोई रास्ता होर होएगा जगजीत, सिख चैनल से व्यूअर्स का स्वागत। जिवें कि आप देख रहे हो कि हनेरी रात और काफी ठंडी और काफ़ी बर्फानी रात है ये, और जंगल का ये माहौल है, और इस जंगल दे विचों आपां लंघ के आप जी दे लई आपनूं एक बड़ा अद्भुत दृश्य दिखाउण जा रहे हैं, एक बहुत ही अद्भुत नज़ारा जिवें कि आप जानते हो। कोई गल नहीं, अगर इन्हां कंडियां दी राहां ते तुर के असीं तुहानूं अद्भुत नज़ारा दिखा सकीए तां इह साडे अहोभाग होणगे, क्योंकि सिख चैनल्स दे व्यूअर्स इस वक्त जो देखण जा रहे ने वाकई वो एक अद्भुत और एक बहुत अजीब जहा नज़ारा होएगा। और बिल्कुल ही इस वक्त मैं आप जी ने दसता चला कि इस जगह उपर दिन के वक्त भी आना बहुत मुश्किल है, जिस जगह उपर असी रात के वक्त पहुंचे हुए हैं, और रात काफ़ी गहरी है, लेकिन इस गहरी रात के मैं आप जी की दिखाने जा रहा, ये आप
एक दो मिनट तक देखोगे कि किवें आपां इन्हां कंढियां नूं चीर के किवें आपां उस जंगल नूं चीर के अगे वध रहे हां। बिल्कुल रात दा माहौल और ठंडी बर्फानी हवा और इस बर्फ भिनी ठंड दे विच आपां जिस जगह पर पहुंचे हां उस जगह दा नज़ारा एक बहुत अद्भुत नज़ारा। एक नदी का किनारा है जिस नदी के किनारे उपर आ देखो साडे ओ लोग ओहो हो वाहिगुरु सतगुरु सबना नू एक नदी के किनारे इस वक्त जदों बाकी दे सारे लोग अपनियां गर्म रजाइयां दे विच रजाइयां दा निग पाण रहे होणगे उस वक्त साडे ही भरा साडे ही ओ लोग जिहड़े साडे विचों ही ने कि उन्हां दा हक नहीं है कि ओ निघियां कमरियां विच सौण जबकि वह मजबूर ने इस वक्त बड़ी खुली हवा दे विच और जिस तरह दे नाल असीं चल के आए हाँ शायद इस तरीके दे नाल इत्थे कोई भी नहीं पहुँच सकता जी। थोड़ा जिहा मैं चाहांगा कि अपने के संधु साहब थोड़ा जिहा तुसीं एक नदी का भी किनारा दिखाओ। वीर जी तुसीं माइंड तो नहीं कर रहे असीं सिख चैनल वालों चमकौर साहब तुसीं पंजाब तो पिछो कित्थे हो? कपूरथले तो। कपूरथले तो चमकौर सिंह तुहानू इस मुल्क जाया किन्ना देर हो गई है? मैं 2002 दा आया। 2002 दे आए ते 2002 तो लेके हुण तक तुसी इत्थे ही सो रहे हो? नहीं नहीं। अच्छा इत्थे तुसी सोण ते क्यों मजबूर होए? क्योंकि काम नहीं मिल रहा। कोई काम नहीं तुहाडे कोल? हाँ जी मैं क्योंकि जंगल का रस्ता पार करके इस करके सट भी लग गई। कोई गल नहीं साडे व्यूअर्स इस गल नूं जाणदे ने कि अच्छा तुसी जिहड़ा असी रस्ता हुण रात वक्त पार करके आए तुसी इस रस्ते नूं रोज़ पार करके आंदे हो जांदे हो जी? ਤੁਹਾਡੀ ਕਿਸੇ ਨੇ ਕੋਈ ਖੈਰ ਖਾਂ ਨਹੀਂ ਲਈ? ਨਾ। ਕਿਸੇ ਪ੍ਰਬੰਧਕ ਕਮੇਟੀ ਨੇ ਕਿਸੇ ਸਿੱਖ ਲੀਡਰ ਨੇ? ਨਾ। ਕਿਸੇ ਆਰਗੇਨਾਈਜੇਸ਼ਨ ਨੇ ਕਿਸੇ ਸਿੱਖ ਜਥੇਬੰਦੀ ਨੇ? ਨਹੀਂ। ਕਿਸੇ ਨੇ ਤੁਹਾਨੂੰ ਆ ਕੇ ਨਹੀਂ ਪੁੱਛਿਆ ਬਿਲਕੁਲ ਵੀ? ਨਾ। ਇੱਥੇ ਤੁਸੀਂ ਕਿੰਨੀ ਦੇਰ ਤੋਂ ਸੌ ਰਹੇ ਹੋ? ਮੈਨੂੰ 4 ਮਹੀਨੇ ਹੋ ਗਏ ਨੇ। 4 ਮਹੀਨੇ ਹੋ ਗਏ? ਤੁਹਾਡੇ ਕੋਲ ਕੋਈ ਘਰ-ਬਾਰ ਨਹੀਂ ਕੋਈ ਕਮਰਾ ਨਹੀਂ? ਨਹੀਂ। ਯਾਨੀ ਕਿ ਕਿਸੇ ਗੁਰਦੁਆਰਾ ਸਾਹਿਬ 'ਚ ਵੀ ਤੁਸੀਂ ਗਏ? ਨਾ ਕਦੀ ਕਿਸੇ ਨੂੰ ਕਿਹਾ ਹੀ ਨਹੀਂ ਹੈਗਾ। ਕਿਉਂ ਨਹੀਂ ਕਿਹਾ ਤੁਸੀਂ? ਕਿਉਂ ਆਪਣੀ ਇਸ ਇੰਨਾ ਤੁਸੀਂ ਸੰਤਾਪ ਹੰਡਾ ਰਹੇ ਹੋ? ਮੈਂ ਦੇਖ ਰਿਹਾ ਕਿ ਇੱਕ ਦੇਖੋ ਨਦੀ ਦਾ ਵੀ ਕਿਨਾਰਾ ਹੈ ਔਰ ਕਿੰਨੀ ਇਸ ਵਕਤ ਸਰਦ, ਇਸ ਵਕਤ ਤਾਂ ਥੋੜੀ ਹਵਾ ਬੰਦ ਹੈ ਲੇਕਿਨ ਜਿਹੜਾ ਜੰਗਲ ਦਾ ਮਾਹੌਲ ਹੈ ਇੱਥੇ ਤਾਂ ਸਰਦ ਹਵਾਵਾਂ ਇੰਨੀਆਂ ਜ਼ਬਰਦਸਤ ਚੱਲਦੀ ਹੋਣੀਆਂ। ਤੁਸੀਂ ਕਿਸ ਤਰ੍ਹਾਂ ਸੌਂਦੇ ਹੋਗੇ? ਬਸ ਹੀ ਪੁੱਛੋ ਨਾ ਕੋਈ। ਮੈਂ ਮਾਫੀ ਚਾਹ ਕੇ ਇੱਕ ਹੋਰ ਸਵਾਲ ਪੁੱਛਾਂ ਕਿ ਕਿੱਥੇ ਤੁਸੀਂ ਨਹਾਉਂਦੇ ਹੋਗੇ? ਇਸ਼ਨਾਨ ਪਾਣੀ, ਜੰਗਲ ਪਾਣੀ ਕਿਸ ਤਰ੍ਹਾਂ? ਬਸ 4 ਮਹੀਨੇ ਹੋ ਗਏ ਨਹਾਤੇ ਨਹੀਂ ਹੈਗੇ। ਇਸ਼ਨਾਨ ਵੀ ਨਹੀਂ ਕੀਤਾ 4 ਮਹੀਨੇ ਤੋਂ? ਤੇ ਮਾਫ ਕਰਨਾ ਤੁਸੀਂ ਇੱਥੇ ਸੋ ਜਾਂਦੇ ਹੋ ਤੁਹਾਨੂੰ ਰਾਤ ਠੰਡ ਨਹੀਂ ਲੱਗਦੀ? ਲੱਗਦੀ ਹੈ ਪਰ ਨਹਾਉਣ ਵਾਸਤੇ ਕਈ ਵਾਰੀ ਗੁਰਦੁਆਰੇ ਸਾਹਿਬ ਨੂੰ ਇਹਨਾਂ ਨੂੰ ਕਿਹਾ ਸੀ ਉਹ ਨਹੀਂ ਨਹਾਉਣ ਨਹੀਂ ਦਿੰਦੇ। ਤੇ ਟਾਇਲਟ ਵਗੈਰਾ? ਟਾਇਲਟ ਵਗੈਰਾ ਤਾਂ ਗੁਰਦੁਆਰੇ ਜਾਂਦੇ ਆ। ਮਤਲਬ ਇੱਥੋਂ ਚੱਲ ਕੇ ਗੁਰਦੁਆਰੇ ਜਾਂਦੇ ਹੋ ਰੋਜ਼? ਹਾਂਜੀ। ਤੇ ਉੱਥੇ ਟਾਇਲਟ ਵਗੈਰਾ ਤੇ ਇਸ਼ਨਾਨ ਵਗੈਰਾ ਦਾ ਕੋਈ ਅਰੇਂਜਮੈਂਟ ਨਹੀਂ ਹੈ? ਨਹੀਂ ਇਸ਼ਨਾਨ। ਤੇ ਲੰਗਰ ਪਾਣੀ ਉੱਥੇ ਹੀ ਛਕਦੇ ਹੋ ਫਿਰ ਗੁਰਦੁਆਰੇ? ਜੀ ਗੁਰਦੁਆਰੇ। ਤੇ ਇੱਥੇ ਆ ਕੇ ਸੋ ਜਾਂਦੇ ਹੋ? ਜਦੋਂ ਤੁਸੀਂ ਜਾਂਦੇ ਹੋ ਛੱਡ ਕੇ ਤੇ ਤੁਹਾਡੀਆਂ ਰਜਾਈਆਂ ਵਗੈਰਾ ਇੱਥੇ ਪਈਆਂ ਰਹਿੰਦੀਆਂ? ਨਹੀਂ ਕਈ ਵਾਰ ਤਾਂ ਸਾੜ ਦਿੰਦੇ ਨੇ ਮੁੰਡੇ ਨਾਲ ਜਿੱਦਾਂ ਇੱਥੋਂ ਦੇ ਬੋਈ ਨੇ ਜਿਹੜੇ ਉਹ ਰਜਾਈਆਂ 3-4 ਵਾਰ ਸਾੜਤੀਆਂ ਨੇ। ਇੱਥੋਂ ਦੇ ਗੋਰੇ ਬੋਈ ਨਹੀਂ ਜਿਹੜੇ ਆਪਣੇ ਇੰਡੀਅਨ ਮੁੰਡੇ ਨੇ? ਆਪਣੇ ਇੰਡੀਅਨ ਮੁੰਡੇ ਆਉਂਦੇ ਨੇ ਇੱਥੇ? ਹਾਂ ਇੰਡੀਅਨ ਮੁੰਡੇ ਇੱਥੋਂ ਦੇ ਲੰਘਦੇ ਨੇ, ਕਈ ਵਾਰੀ ਬੋਤਲਾਂ ਵਗੈਰਾ ਮਾਰਦੇ ਨੇ, ਕਈ ਵਾਰੀ ਪੱਥਰ ਵਗੈਰਾ ਮਾਰਦੇ ਨੇ। ਆਪਣੇ ਮੁੰਡੇ ਮਾਰਦੇ ਆ? ਹਾਂ ਆਪਣੇ ਮੁੰਡੇ ਸਾਨੂੰ ਗਾਲਾਂ ਗੂਲਾਂ ਕੱਢ ਕੇ ਜਾਂਦੇ ਨੇ, ਅਸੀਂ ਚੁੱਪਚਾਪ ਪੈ ਰਹਿੰਦੇ ਹਾਂ ਫਿਰ। ਅੱਛਾ ਕੋਈ ਪੁਲਿਸ ਵੀ ਇੱਥੇ ਨਹੀਂ ਆਈ ਤੁਹਾਡੇ ਤੱਕ ਪਹੁੰਚੀ? ਪੁਲਿਸ ਆਈ, ਪੁਲਿਸ ਵੀ ਕਈ ਵਾਰੀ ਪਹਿਲਾਂ ਤਾਂ ਇੱਥੇ ਅੰਦਰ ਸੌਂਦੇ ਸੀ ਨਾ, ਪੁਲਿਸ ਨੇ ਪਹਿਲਾਂ ਭਜਾਤਾ, ਕਹਿੰਦੇ ਵੀ ਇੱਥੇ ਨਹੀਂ ਸੌਣਾ ਤੁਸੀਂ। ਇਹ ਅੰਦਰ ਕੀ ਜਗ੍ਹਾ ਹੈਗੀ ਹੈ? ਉਦਾਂ ਹੀ ਖਾਲੀ ਪਈ ਹੈ। ਅੱਛਾ ਕੋਈ ਪੁਲਿਸ ਵਾਲਿਆਂ ਨੂੰ ਤੁਹਾਡੇ ਤੇ ਤਰਸ ਨਹੀਂ ਆਇਆ ਕਿ ਮਨੁੱਖਤਾ ਦੀ ਬਿਨਾਹ ਦੇ ਉੱਤੇ ਹੀ ਤੁਹਾਨੂੰ ਕੁਝ ਅਰੇਂਜਮੈਂਟ ਤੁਹਾਡਾ ਕੀਤਾ ਜਾਵੇ? ਨਾ ਉਹ ਕਹਿੰਦੇ ਤੁਸੀਂ ਜਾਓ ਇੱਥੇ, ਕਹਿੰਦੇ ਸੌਣਾ ਨਹੀਂ ਹੈਗਾ। ਤੇ ਬਾਅਦ ਚ ਫਿਰ ਵੀ ਅਸੀਂ ਨਾਲ ਵੀ ਜ਼ਬਰ ਜਦੋਂ ਪੁਲਿਸ ਵਾਲੇ ਕਹਿ ਕੇ ਚੱਲ ਗਏ ਨੇ ਤੇ ਰਜਾਈਆਂ ਸਾਡੀਆਂ ਸਾੜਤੀਆਂ ਉਹਨਾਂ ਨੇ, ਤੇ ਬਾਅਦ ਚ ਫਿਰ ਰਜਾਈਆਂ ਮੰਗ ਮੂੰਹ ਕੇ ਲੈ ਕੇ ਆਏ ਹਾਂ। ਅੱਛਾ ਜੇ ਰਜਾਈਆਂ ਨਾ ਵੀ ਸੜੀਆਂ ਹੋਣ ਤੇ ਸਾਰਾ ਦਿਨ ਇੰਨੀ ਠੰਡ ਹੁੰਦੀ ਹੈ ਕਿ ਤਾਂ ਬੁਰੀ ਤਰ੍ਹਾਂ ਦੇ ਠੰਡੀਆਂ ਹੋ ਜਾਂਦੀਆਂ ਹੋਣੀਆਂ। ਕੀ ਕਰੀਏ ਸੋਣਾ? ਅੱਛਾ ਅੱਗੋਂ ਤਾਂ ਬਰਫ਼ ਪੈਣ ਵਾਲੀ, ਅੱਗੋਂ ਤਾਂ ਹੋਰ ਠੰਡ ਵਧਣ ਵਾਲੀ ਹੈ। ਹਾਂਜੀ। ਕੁਝ ਸੋਚਿਆ ਤੁਸੀਂ ਆਪਣੇ ਬਾਰੇ? ਸੋਚਿਆ ਕਿ ਕੰਮ ਲੱਭਣ ਜਾਣੇ, ਕੰਮ ਮਿਲ ਨਹੀਂ ਰਿਹਾ। ਮੈਂ ਸਿੱਖ ਚੈਨਲ ਦੇ ਵਿਊਅਰਸ ਨੂੰ ਦੱਸਦਾ ਚੱਲਾਂ ਕਿ ਇਸ ਵਕਤ ਅਸੀਂ ਉਸ ਜਿਸ ਤਰ੍ਹਾਂ ਕਿ ਆਪ ਨੇ ਦੇਖ ਲਿਆ ਕਿ ਕਿਸ ਤਰ੍ਹਾਂ ਜੰਗਲ ਦਾ ਰਸਤਾ ਅਸੀਂ ਕ੍ਰੋਸ ਕਰਕੇ ਆਏ ਹਾਂ। ਇਹ ਹਰ ਰੋਜ਼ ਹੀ ਉਸ ਰਸਤੇ ਨੂੰ ਕ੍ਰੋਸ ਕਰਕੇ ਆਉਂਦੇ ਹੋਣਗੇ, ਜਾਂਦੇ ਹੋਣਗੇ। ਇੱਥੇ ਕੋਈ ਉਹਨਾਂ ਦਾ ਖਾਣ ਪੀਣ ਦਾ ਇੰਤਜ਼ਾਮ ਨਹੀਂ ਹੈ, ਕੋਈ ਟੋਇਲਟ ਦਾ ਇੰਤਜ਼ਾਮ ਨਹੀਂ ਹੈ। ਔਰ ਕਿਸ ਤਰੀਕੇ ਦੇ ਨਾਲ, ਔਰ ਕਿਨਾਰਾ ਵੀ ਨਦੀ ਦਾ ਕਿਨਾਰਾ ਹੈ, ਇੱਕ ਨਦੀ ਹੈ। ਅਗਰ ਦਵਿੰਦਰ ਤੁਸੀਂ ਪਿੱਛੇ ਨਦੀ ਵੱਲ ਇੱਕ ਵਾਰੀ ਕੈਮਰੇ ਦੀ ਨਿਗਾਹਾਂ ਮਾਰੋ ਤਾਂ ਕਿ ਸਾਡੇ ਸਿੱਖ ਚੈਨਲ ਦੇ ਵਿਊਅਰਸ ਦੇਖ ਸਕਣ ਕਿ ਇੱਕ ਠੰਡੀ ਨਦੀ ਹੈ ਔਰ ਇਸ ਠੰਡੀ ਨਦੀ ਦੇ ਕਿਨਾਰੇ ਸੋਣਾ
क्योंकि जे थोड़ी जी भी हवा चले तो पानी की हवा विच मिक्स होके इहदे नाल आ मिलेगी। मैनू तो ये अद्भुत और अजीब जिहा नज़ारा जिहड़ा कि मैं सिख चैनल से व्यूअर्स नूं दिखाउण दे लई लैके आया सी वो देख के खुद हैरानी हुई है। तुसीं अपना नाम की दस्सिया जी? चमकौर सिंह। चमकौर सिंह साहब, तुसीं इस वक्त तुहाडा सीधा प्रसारण जा रहा है सिख चैनल से, सिख चैनल से व्यूअर्स नूं तुसीं अपने वल्लों कुछ कहना चाहोगे? बस कहना यही चाहते हैं जान सू ना जिदा इंडिया जाने वास्ते मैं तो बहुत नाला ट्राई की है, जान स्लिप सू दवाई जाए भी असं वापस इंडिया मुड़ जाइए। अच्छा, तुसी चार महीने तो इतने हो, 2002 तो तुसी इतने आए हुए हो, पहला तुसी जिहड़ा काम करते सीगे ओदे तुसी कोई थोड़े बहुत पैसे कमाए, कोई सेविंग की थी कि या सारे पैसे इंडिया भेज दे रहे? सारे इंडिया कल ते, सारे इंडिया कल देते, अपने को कुछ भी नहीं रखा, क्योंकि थानू कोई सोशल सिक्योरिटी थोड़े को कागज वगैरह भी नहीं होंगे ना, इस करके तो उनको सोशल सिक्योरिटी कुछ नहीं है ना। पैसे रख दे कितने, जे पैसे जमा भी कर दे ते रख दे कितने, पैसे जे जमा भी कर दे ते रख कितने सकदे सी? हां जी, ए भी थोड़ी एक बड़ी समस्या है, अगर तुसी किसी ते भरोसा भी करोगे वो पैसे खा जावे ते घर वालों नूं तुहानूं पता ही जिन्ने पैसे घर इंडिया घल दिए अगले कदी कोठी पाउण लग पैंदे, कदी कुछ करन लग पैंदे ने, वो तो करदे आशा उत्थे ते इत्थों दीआं तस्वीरां खिंच के जरा तुसी इंडिया अपने घर वाले नूं भेजिए भी असीं किद्दां सोणे आ इत्थे ना, फिर घर वाले परेशान कर तुम। अच्छा, तुहाडे नाल इत्थे किन्ने कु सिंघ ने इस वेले, किन्ने कु अपने जिहड़े पंजाबी ने? ये 14-15 मुंडे आ। 14-15 मुंडे सारे सुत्ते होए ने इस वक्त? नहीं नहीं, सारे आउण वाले ने। अच्छा, इह सारे आउण वाले किथे गए होए ने इस वेले? कोई कितों काम दा लभण के रिश्ते आ, कोई फ्रेंड को गया होना, कोई नाल पैसे दा अरेंजमेंट करन, गा ठंड आ रही है ना। यानी कि 14-15 ਤੁਸੀਂ ਸਾਰੇ ਦੇ ਸਾਰੇ ਇੱਥੇ ਸੌਂਦੇ ਹੋ ਰਾਤ ਦੇ ਵਕਤ? 14-15 ਇੱਥੇ ਸੌਂਦੇ, ਦੂਸਰੇ ਪੁਲ ਥੱਲੇ ਤੁਸੀਂ ਗਏ ਨਹੀਂ ਹੋਣੇ ਕਿਸੇ ਹੰਦ ਉੱਤੇ? ਮੈਂ ਦੂਸਰੇ ਪੁਲ ਥੱਲੇ ਵੀ ਜਾਵਾਂਗਾ, ਜ਼ਰੂਰ ਉਹ ਵੀ ਨਜ਼ਾਰਾ ਅਸੀਂ ਆਪਣੇ ਸਿੱਖ ਚੈਨਲ ਦੇ ਵਿਊਅਰਸ ਨੂੰ ਦਿਖਾਵਾਂਗੇ, ਕਿਉਂਕਿ ਸਾਡਾ ਤੇ ਕਰਮ ਇਹ ਹੈ ਕਿ ਜਿੰਨੀ ਅਸੀਂ ਸਹੀ ਤਸਵੀਰ ਆਪਣੇ ਸਿੱਖ ਚੈਨਲ ਦੇ ਰਾਹੀਂ ਆਪਣੇ ਦਰਸ਼ਕਾਂ ਨੂੰ ਦਿਖਾ ਸਕੀਏ, ਸਾਡਾ ਉਹ ਕਰਮ ਹੈ। ਤੋ 14-15 ਤੁਸੀਂ ਦੱਸਿਆ ਕਿ ਇੱਥੇ ਤੁਸੀਂ ਬੰਦੇ ਹੋ, ਕੀ ਕਦੀ ਤੁਸੀਂ ਐਸਾ ਸੋਚਿਆ ਕਿ ਤੁਸੀਂ ਇਕੱਠੇ ਹੋ ਕੇ ਸਾਰੇ ਇੱਕ ਡੈਪੂਟੇਸ਼ਨ ਦੇ ਰੂਪ ਦੇ ਵਿੱਚ ਕਿਸੇ ਗੁਰਦੁਆਰੇ ਦੇ ਪ੍ਰਬੰਧਕ ਕੋਲ ਜਾਂ ਕਿਸੇ ਧਾਰਮਿਕ ਸੁਸਾਇਟੀ ਕੋਲ? ਤੁਹਾਨੂੰ ਪਤਾ ਅੱਜ 10 ਦਸੰਬਰ ਹੈ ਨਾ, ਤਰੀਕ ਦਾ ਨਹੀਂ ਪਤਾ। 10 ਦਸੰਬਰ ਵਾਲਾ ਦਿਨ ਮਨੁੱਖਤਾ ਦੀ ਅਧਿਕਾਰ ਦਾ ਦਿਨ ਹੈ, ਜਿਹਨੂੰ ਆਪਾਂ ਇਹ ਕਹਿੰਦੇ ਹਾਂ ਹਿਊਮਨ ਰਾਈਟਸ ਕੀ ਕਹਿੰਦੇ ਹੈ ਡੇ ਹੈ ਅੱਜ। ਅੱਜ ਤੋਂ ਕਰੀਬਨ 63 ਸਾਲ ਪਹਿਲਾਂ 10 ਦਸੰਬਰ ਵਾਲੇ ਦਿਨ 1948 ਨੂੰ ਇੱਕ ਮਨੁੱਖੀ ਅਧਿਕਾਰਾਂ ਦੀ ਸੰਸਥਾ ਬਣਾਈ ਗਈ ਸੀ। ਯਾਨੀ ਕਿ ਮਨੁੱਖੀ ਅਧਿਕਾਰਾਂ ਦੀ ਸੰਸਥਾ ਦੀ ਗੱਲ ਮੈਂ ਤਾਂ ਕਰ ਰਿਹਾ ਕਿਉਂਕਿ ਜਿਹੜਾ ਸਾਡੇ ਸਤਿਗੁਰੂ ਨੇ ਨਾ, ਉਹਨਾਂ ਨੇ ਨਿਰੋਲ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਹੈ। ਤੁਸੀਂ ਕਦੀ ਕਿਸੇ ਪ੍ਰਬੰਧਕ ਨੂੰ ਜਾਂ ਕਿਸੇ ਜਥੇਬੰਦੀ ਦੇ ਲੀਡਰ ਨੂੰ ਮਨੁੱਖਤਾ ਦੀ ਬਿਨਾਹ ਦੇ ਉੱਤੇ ਵਾਸਤਾ ਪਾਇਆ? ਨਹੀਂ, ਅਸੀਂ ਨਹੀਂ ਪਾਇਆ ਉਹਨਾਂ ਵਾਸਤਾ। ਪਰ ਇੱਕ ਗੱਲ ਹੋਰ ਵੀ ਨਾ, ਕਈ ਵਾਰੀ ਗੁਰਦੁਆਰੇ ਵਾਲਿਆਂ ਨੇ ਸਾਡੇ ਕਈਆਂ ਮੁੰਡਿਆਂ ਨੂੰ ਧੱਕੇ ਮਾਰ ਕੇ ਗੁਰਦੁਆਰੇ ਬਾਹਰ ਕੱਢ ਦਿੰਦੇ ਨੇ ਵੀ ਤੁਹਾਡੇ ਕੋਲ ਮੁਸ਼ਕ ਆਉਂਦੀ, ਤੁਸੀਂ ਨਹਾਉਂਦੇ ਨਹੀਂ। ਅਸੀਂ ਉਹਨਾਂ ਨੂੰ ਕਈ ਵਾਰ ਕਿਹਾ ਸੀ ਨਹਾਉਣ ਨੂੰ, ਸਾਡੇ ਕੋਲ ਜਗ੍ਹਾ ਨਹੀਂ, ਸਾਡਾ ਦਿਲ ਨਹੀਂ ਕਰਦਾ ਨਹਾਉਣ ਨੂੰ, ਕੀ ਗੱਲ ਵੀ ਸਾਡੇ ਕੋਲ ਨਹਾਉਣ ਨੂੰ ਜਗ੍ਹਾ ਹੀ ਹੈ ਨਹੀਂ, ਅਸੀਂ ਧੱਕੇ ਤੁਹਾਨੂੰ ਕਿੰਨੇ ਪ੍ਰਬੰਧਕਾਂ ਨੇ ਮਾਰੇ ਨਾ? ਜਿਹੜੇ ਗੁਰਦੁਆਰੇ ਨਾਲ ਜਿਹੜੇ ਕੰਮ ਕਰਦੇ ਨੇ ਉੱਥੇ ਸੇਵਾ, ਜਿਹੜੇ ਸੇਵਾਦਾਰ ਨੇ ਉਹਨਾਂ ਨੇ ਧੱਕੇ ਮਾਰ ਕੇ ਬਾਹਰ ਕੱਢਤਾ ਕਿ ਤੁਹਾਡੇ ਕੋਲ ਬੋ ਆਉਂਦੀ? ਤੁਹਾਡੇ ਕੋਲ ਬੋ ਆਉਂਦੀ ਹੈ? ਤੁਹਾਡੇ ਕੋਲ ਕਿਹੜਾ ਗੁਰਦੁਆਰਾ ਸਾਹਿਬ? ਵੱਡਾ ਗੁਰਦੁਆਰਾ ਇੱਥੋਂ ਦਾ ਸਾਊਥ ਹਾਲ ਦਾ? ਹਾਂਜੀ ਹਾਂਜੀ। ਚਲੋ ਆਪਾਂ ਕਿਸੇ ਗੁਰਦੁਆਰੇ ਦਾ ਨਾਮ ਸ਼ਾਇਦ ਨਾ ਲਈਏ ਤਾਂ ਜ਼ਿਆਦਾ ਚੰਗਾ, ਕੋਈ ਗੱਲ ਨਹੀਂ, ਕਿਉਂਕਿ ਜ਼ਾਹਿਰ ਤੌਰ ਉੱਪਰ ਅਸੀਂ ਸਾਰੇ ਲੰਗਰ ਖਾਣ ਤੋਂ ਬਿਨਾਂ ਮਨਾ ਕਰ ਦੇਣਾ? ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ, ਕਿਉਂਕਿ ਇਹ ਗੁਰੂ ਦਾ ਘਰ ਹੈ, ਉਹਨਾਂ ਦਾ ਘਰ ਨਹੀਂ ਹੈ, ਗੁਰੂ ਸਾਡਾ ਪੇ ਹੈ, ਅਸੀਂ ਲੰਗਰ ਖਾਣ ਦਾ ਉੱਥੇ ਰਹਿਣ ਦਾ ਅਸੀਂ ਹੱਕ ਰੱਖਦੇ ਹਾਂ। ਜਿਹੜਾ ਦੂਸਰਾ ਗੁਰਦੁਆਰਾ ਉਰਲਾ ਹੈ ਜੀ, ਇੱਥੋਂ ਜਾਈਏ ਨਾ, ਤੇ ਕਈ ਵਾਰੀ ਉਹਨਾਂ ਨੇ ਸਾਨੂੰ ਮਨਾ ਕੀਤਾ, ਕਹਿੰਦੇ ਤੁਸੀਂ ਤੁਹਾਡੇ ਕੋਲ ਬੋ ਆਉਂਦੀ ਹੈ, ਤੇ ਕਈ ਵਾਰੀ ਨਾਲ ਨਾ ਜਿੱਦਾਂ ਵੀ ਰੋਟੀ ਵੀ ਸਾਨੂੰ ਲੰਗਰ ਵੀ ਦੇ, ਦੋ ਪ੍ਰਸ਼ਾਦੇ ਤੀਜਾ ਲੈਣ ਜਾਈਏ ਤਾਂ ਅੱਖਾਂ ਕੱਢਦੇ ਨੇ ਕੋਈ ਸਾਨੂੰ। ਯਾਨੀ ਕਿ ਜਦੋਂ ਤੁਸੀਂ ਭੁੱਖ ਦੇ ਮੁਤਾਬਕ ਤੀਸਰਾ ਪ੍ਰਸ਼ਾਦਾ ਮੰਗਦੇ ਹੋ ਤਾਂ ਤੁਹਾਨੂੰ ਅੱਗੋਂ ਘੂਰ ਕੇ ਦੇਖਦੇ? ਹਾਂ, ਘੂਰ ਕੇ। ਤੀਸਰਾ ਪ੍ਰਸ਼ਾਦਾ ਮੰਗਿਆ ਕਿਉਂ? ਹਾਂ, ਦੂਸਰੀ ਗੱਲ ਅਸੀਂ ਚਾਹ ਵਾਸਤੇ ਉਹਨਾਂ ਨੂੰ ਕਹੀਏ ਤੇ ਕਹਿਣਗੇ 12 ਵਜੇ ਤੋਂ ਪਹਿਲਾਂ ਜਿੱਦਾਂ ਨਾ ਅਸੀਂ ਕਹੀਏ ਠੰਡ ਕੰਮ ਤਾਂ ਹੈ ਨਹੀਂ, ਤੇ ਬਾਹਰ ਉੱਠ ਕੇ ਕਰੀ ਕੀ ਕਰੀਏ? ਕਹਿੰਦੇ 12 ਵਜੇ ਤੋਂ ਪਹਿਲਾਂ ਆ ਜਾ ਕਰੋ, ਚਾਹ ਮਿਲਿਆ ਕਰੇਗੀ, ਜੇ ਬਾਅਦ 'ਚ ਚਾਹ ਵੀ ਨਹੀਂ ਦਿੰਦੇ ਇਹਨੂੰ, ਚਾਹ ਉੱਦਾਂ ਹੀ ਕੋਈ ਇਤਲਾਵੀ ਠੰਡੀ ਪਈ ਹੁੰਦੀ ਹੈ, ਅਸੀਂ ਉਹਨਾਂ ਨੂੰ ਕਹਿ ਦਈਏ ਚਾਹ ਗਰਮ ਕਰ ਦਿਓ, ਨਹੀਂ ਨਹੀਂ ਗਰਮ, ਕੋਈ ਤੁਹਾਡਾ ਪਿਓ ਦਾ ਨੌਕਰ ਰੱਖਿਆ ਤੇ ਗਰਮ ਕਰਦੇ ਤੁਹਾਨੂੰ, ਇੱਦਾਂ ਕੋਈ ਕਹਿੰਦੇ ਨੇ ਤੁਹਾਨੂੰ? ਤੇ ਜਿਸ ਰਸਤੇ ਤੋਂ ਅਸੀਂ ਚੱਲ ਕੇ ਆਏ ਉਹੀ ਰਸਤਾ, ਹੋਰ ਕੋਈ ਰਸਤਾ ਨਹੀਂ ਨਾ, ਇੱਕ ਇੱਧਰ ਦੀ ਹੈਗਾ, ਪਰ ਉਹ ਤਾਂ ਰਸਤਾ ਤੁਸੀਂ ਦੇਖਿਆ ਜੀ, ਜਿੱਦਾਂ ਮੈਂ ਚੱਲ ਕੇ ਆਇਆ, ਤੁਸੀਂ ਆਪੇ ਦੱਸਿਆ ਕਿ ਲਹੂ ਲੁਹਾਨ, ਕਿਉਂਕਿ ਸਾਡੀ ਤਾਂ ਸਾਰੇ ਕੰਢੋ ਕੰਢੇ ਉੱਥੇ ਤਾਂ ਬਹੁਤ ਭਿਆਨਕ ਜਿਹਾ ਰਸਤਾ ਹੈ। ਹਾਂਜੀ, ਬਸ ਇੱਦਾਂ ਹੀ, ਤੁਸੀਂ ਉਸੇ ਰਸਤੇ ਤੋਂ ਰੋਜ਼ ਜਾਂਦੇ ਜੀ? ਰੋਜ਼ ਜਾਂਦੇ ਹਾਂ। ਅਤੇ ਹੁਣ ਜਿਹੜੇ ਤੁਹਾਡੇ ਜਿਹੜੇ ਹੋਰ ਬਾਕੀ ਦਿਨ ਉਹ ਰਾਤ ਵਕਤ ਆਉਣਗੇ ਸਾਡੇ ਕੋਲ, ਤਾਂ ਸਿਰਫ ਟਾਰਚਾਂ ਸੀਗੀਆਂ, ਉਹਨਾਂ ਦੇ ਕੋਲ ਤਾਂ ਕੁਛ ਵੀ ਨਹੀਂ ਹੋਏਗਾ, ਉਹ ਕਿਸ ਤਰ੍ਹਾਂ ਉਹਨਾਂ ਨੂੰ ਪਤਾ ਕਿ ਰਸਤਾ? ਨਾ, ਬਸ ਇੱਦਾਂ ਹੌਲੀ ਹੌਲੀ, ਕਈ ਵਾਰੀ ਮੁੰਡੇ ਡਿੱਗ ਵੀ ਪੈਂਦੇ ਨੇ ਨਾਲ ਨਾਲੇ ਦੇ ਵਿੱਚ। ਹਾਂ, ਨਾਲੇ ਡਿੱਗ, ਇੱਕ ਦਿਨ ਮੈਂ ਵੀ ਡਿੱਗ ਪਿਆ ਖੁਦ ਨਾਲ ਉੱਤੇ ਇਸ ਨਾਲੇ ਦੇ ਵਿੱਚ। ਹਾਂਜੀ, ਜਗ੍ਹਾ ਤੋੜੀ। ਅੱਛਾ, ਸਾਨੂੰ ਨਹੀਂ ਕਰਦੇ ਸਾਰੇ ਮੁੰਡੇ, ਨਸ਼ੇ ਨਹੀਂ ਕਰਦੇ ਹੈਗੇ ਜੀ, ਸਾਰੇ ਮੁੰਡੇ ਨਹੀਂ ਕਰਦੇ ਹੈਗੇ, ਵਿੱਚੋਂ ਨਸ਼ਾ ਠੀਕ ਹੈ, ਮੁੰਡੇ ਸਮੈਕਾਂ 'ਤੇ ਵੀ ਲੱਗੇ ਨੇ ਵਿੱਚੋਂ, ਠੀਕ ਹੈ, ਸਮੈਕਾਂ 'ਤੇ ਕਿਉਂ ਲੱਗ ਗਏ ਨੇ, ਕਈਆਂ ਕੋਲ ਕੰਮ ਨਹੀਂ ਹੈ, ਸਾਰਿਆਂ ਕੋਲ ਜਿੱਦਾਂ ਕੰਮ ਨਹੀਂ ਹੈਗਾ, ਠੀਕ ਹੈ, ਅਤੇ ਜਦੋਂ ਉਹਨਾਂ ਵਾਲਾ ਕੰਮ ਨਹੀਂ ਹੈਗਾ, ਮੁੰਡੇ ਸਮੈਕ ਵੇਚਦੇ ਨੇ ਇੱਥੇ, ਅਤੇ ਸਮੈਕ ਪੀਣ 'ਤੇ ਲਾਤੇ ਨੇ ਮੁੰਡੇ ਕਈ।
ਯਾਨੀ ਕਿ ਆਪਣੇ ਹੀ ਬੰਦੇ ਨੇ ਜਿਹੜੇ ਸਮੈਕ ਪੀਣ ਤੇ ਲਾਤੇ ਨੇ ਤੇ ਕਿੰਨੇ ਪੀਣ ਤੇ ਲਾਏ ਨੇ ਬਸ ਆਪਣੇ ਮੁੰਡਿਆਂ ਲਾਏ ਨੇ ਦੂਜੇ ਬੋਈਆਂ ਨੇ ਵੀ ਬੋਈ ਵੇਚਦੇ ਨੇ ਸਮੈਕਾਂ ਚ ਆਪਣੇ ਬੋਈ ਨੇ ਆਪਣੇ ਯਾਨੀ ਕਿ ਪੰਜਾਬੀਆਂ ਦੇ ਬੱਚੇ ਨੇ ਪੰਜਾਬੀਆਂ ਦੇ ਕਾਲਿਆਂ ਦੇ ਵੀ ਨੇ ਉਹ ਵੇਚਦੇ ਨੇ ਇੱਥੇ ਹਾਂਜੀ ਤੇ ਉਹ ਫਿਰ ਤੁਸੀਂ ਮਤਲਬ ਉਹ ਜੇ ਵੇਚਣੀ ਹੋਏ ਤੇ ਫਿਰ ਖਰੀਦਣੀ ਪੈਂਦੀ ਹੈ ਉਹੀ ਖਰੀਦਦੇ ਨੇ ਤੇ ਮੁੰਡੇ ਕਿੱਦਾਂ ਵੇਚਣ ਵਾਸਤੇ ਆਪਣੇ ਰੱਖੇ ਪਏ ਨੇ ਉਹਨਾਂ ਨੂੰ 50-60 ਪਾਉਂਡ ਦਿਹਾੜੀ ਦਿੰਦੇ ਨੇ ਅੱਛਾ ਯਾਨੀ ਕਿ ਉਸਦੀ ਕੀਮਤ ਦਿੱਤੀ ਜਾਂਦੀ ਹੈ ਸਾਰਾ ਦਿਨ ਜਿਹੜਾ ਵੇਚਣਾ ਚਾਹੇ ਵੇਚਣ ਵਾਸਤੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਪੰਜਾਬ ਤੋਂ ਜਿਹੜੇ ਮੁੰਡੇ ਆਉਂਦੇ ਨੇ ਨਾ ਬੇਸ਼ੱਕ ਇੱਥੇ ਕਦੀ ਨਾ ਇੱਥੇ ਨਾ ਆਉਣ ਠੀਕ ਹੈ ਆਪਣੀ ਕੰਟਰੀ ਵਧੀਆ ਸੌਖੇ ਆਪਣੇ ਘਰ ਵਿੱਚ ਪਰਿਵਾਰ ਵਿੱਚ ਜੀਆਂ ਵਿੱਚ ਤੁਸੀਂ ਵਾਪਸ ਜਾਣਾ ਚਾਹੋਗੇ ਹਾਂ ਮੈਂ ਜਾਵਾਂ ਪਰ ਤੁਸੀਂ ਫਿਰ ਕਿਸ ਤਰ੍ਹਾਂ ਕੀ ਚਾਹੀਦਾ ਤੁਹਾਨੂੰ ਵਾਪਸ ਜਾਣ ਵਾਸਤੇ ਮੈਨੂੰ ਸਲਿੱਪ ਚਾਹੀਦੀ ਹੈ ਕਿਹੜੀ ਸਲਿੱਪ ਇਮੀਗ੍ਰੇਸ਼ਨ ਵਾਲੇ ਦਿੰਦੇ ਨੇ ਸਲਿੱਪ ਤੇ ਉਹਨਾਂ ਕੋਲ ਮੈਂ ਤਾਂ ਆਲਰੇਡੀ ਉਹਨਾਂ ਕੋਲ ਸੈਨਾ 'ਤੇ ਵੀ ਜਾ ਰਿਹਾ ਵਾਂ ਸਲਿੱਪ ਵਾਸਤੇ ਅਪਲਾਈ ਵੀ ਕੀਤਾ ਪਿਆ ਅਤੇ ਉਹ ਕਹਿੰਦੇ ਇੰਡੀਆ ਤੋਂ ਉਹਨੂੰ ਇਨਕੁਆਇਰੀ ਨਹੀਂ ਤੇਰੀ ਆਈ ਹਜੇ ਤੱਕ ਅਤੇ ਜਿਹੜੀ ਬਰਤਾਨਵੀ ਸਰਕਾਰ ਹੈ ਉਹ ਤਾਂ ਇੰਨੀ ਸਖਤ ਹੈ ਕਿ ਵੈਸੇ ਹੀ ਉਹ ਜਿਹੜਾ ਕੋਈ ਇਲੀਗਲ ਮਿਲ ਜਾਏ ਤੇ ਚੁੱਕ ਕੇ ਉਹਨੂੰ ਰਿਪੋਰਟ ਕਰ ਦਿੰਦੀ ਹੈ ਤੁਹਾਨੂੰ ਕਰਦੇ ਆ ਜੀ ਤੁਹਾਨੂੰ ਵਹਿਮ ਆ ਜੀ ਨਾਲ ਕੋਈ ਰਿਪੋਰਟ ਨਹੀਂ ਕਰਦੇ ਨਾ ਵਹਿਮ ਇੱਦਾਂ ਹੀ ਤੁਹਾਨੂੰ ਤੁਹਾਡੇ ਹਾਲ 'ਤੇ ਛੱਡਤਾ ਉਹਨੂੰ ਨਾ ਹੋਰ ਵੀਰ ਜਾਨ ਮੈਨੂੰ ਫੜਿਆ ਇੱਥੇ ਨਾਲ ਤਾਂ ਉੱਦਾਂ ਹੀ ਛੱਡ ਦਿੰਦੇ ਨੇ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਮੈਂ ਇੰਡੀਆ ਜਾਣਾ ਮੈਨੂੰ ਕਾਹ ਤੋਂ ਛੱਡ ਰਹੇ ਮੈਨੂੰ ਇਮੀਗ੍ਰੇਸ਼ਨ ਦੇ ਪੜਾਓ ਉਹ ਨਾ ਵਾਪਸ ਤੋਰਦੇ ਕਹਿੰਦੇ ਜਾਓ ਕੋਈ ਨਹੀਂ ਇਮੀਗ੍ਰੇਸ਼ਨ ਨੂੰ ਟਾਈਮ ਹੈ ਨਹੀਂ ਅਜੇ ਇਹ ਇੱਕ ਬੜੀ ਵੇਦਨ ਭਰੀ ਸਥਿਤੀ ਹੈ ਔਰ ਬੜੀ ਇੱਕ ਭਿਆਨਕ ਔਰ ਖਸਤਾ ਹਾਲ ਹੈ ਯਾਨੀ ਕਿ ਇਹ ਉਹ ਬੱਚੇ ਨੇ ਜਿਹੜੇ ਸਾਡੇ ਹੀ ਬੱਚੇ ਨੇ ਪੰਜਾਬ ਤੋਂ ਆਏ ਹੋਏ ਨੇ ਠੀਕ ਹੈ ਅਸੀਂ ਵੀ ਸਾਰੇ ਪੰਜਾਬ ਤੋਂ ਆਏ ਹਾਂ ਰੋਟੀ ਰੋਜ਼ੀ ਕਮਾਉਣ ਦੇ ਲਈ ਆਏ ਹਾਂ ਅਗਰ ਉਹ ਇਸ ਵਕਤ ਉਹਨਾਂ ਦੇ ਕੋਲ ਕੋਈ ਪਰਚੀ ਨਹੀਂ ਹੈ ਕੋਈ ਸਲਿੱਪ ਨਹੀਂ ਹੈ ਜਾਂ ਚਲੋ ਆਪਾਂ ਜੇ ਸਿੱਧੀ ਭਾਸ਼ਾ ਵਿੱਚ ਕਹਿ ਦਈਏ ਉਹ ਇਲੀਗਲ ਵੀ ਇੱਥੇ ਰਹਿ ਰਹੇ ਨੇ ਜੇ ਉਹ ਇਲੀਗਲ ਵੀ ਰਹਿ ਰਹੇ ਨੇ ਤਾਂ ਇਹ ਰਹਿਣ ਦਾ ਕੋਈ ਤਰੀਕਾ ਨਹੀਂ ਹੈ ਕਿ ਮਨੁੱਖਤਾ ਸਾਨੂੰ ਇਹੋ ਹੀ ਸਿਖਾਉਂਦੀ ਹੈ ਕਿ ਸਾਡਾ ਧਰਮ ਸਾਨੂੰ ਇਹੀ ਸਿਖਾਉਂਦਾ ਜਿਸ ਤਰ੍ਹਾਂ ਕਿ ਆਪ ਨੇ ਦੱਸਿਆ ਕਿ ਉਹ ਕਹਿੰਦੇ ਨੇ ਕਿ ਜੇ ਸਾਨੂੰ ਘੂਰਿਆ ਜਾਂਦਾ ਧੱਕੇ ਮਾਰੇ ਜਾਂਦੇ ਨੇ ਕਿ ਧੱਕੇ ਮਾਰਨਾ ਕਿ ਘੂਰਨਾ ਇਹੋ ਹੀ ਸਿੱਖੀ ਹੈ ਕਾਹਦੇ ਲਈ ਫਿਰ ਅਸੀਂ ਸੰਸਥਾਵਾਂ ਬਣਾ ਕੇ ਕਾਹਦੇ ਲਈ ਫਿਰ ਅਸੀਂ ਇੰਨੇ ਵੱਡੇ ਵੱਡੇ ਭਵਨ ਬਣਾਏ ਜੇ ਅਸੀਂ ਆਪਣੇ ਉਸ ਗੁਰੂ ਨਾਨਕ ਦੇ ਸਿਧਾਂਤ ਨੂੰ ਨਹੀਂ ਅਪਣਾ ਸਕਦੇ ਅੱਜ 10 ਦਸੰਬਰ ਵਾਲਾ ਦਿਨ ਹੈ ਔਰ ਸਾਰੀ ਜਿਹੜੀ ਦੁਨੀਆ ਹੈ ਉਹ ਮਨੁੱਖੀ ਅਧਿਕਾਰ ਦਿਹਾੜਾ ਮਨਾ ਰਹੀ ਹੈ ਔਰ ਮਨੁੱਖੀ ਅਧਿਕਾਰ ਦਿਹਾੜਾ ਮਨਾਉਣ ਦਾ ਕੀ ਇਹ ਕਰਮ ਹੈ ਕਿ ਉਹਨਾਂ ਦੀ ਸਾਰ ਤੱਕ ਨਾ ਲਈ ਜਾਏ ਜਿਹੜੀਆਂ ਕਿ ਇੰਨੀ ਬਰਫਾਨੀ ਠੰਡੀਆਂ ਹਵਾਵਾਂ ਦੇ ਵਿੱਚ ਆ ਬਾਹਰ ਬੈਠੇ ਹੋਏ ਨੇ ਆ ਕਿਸ ਕਿਸਮ ਦਾ ਮਾਹੌਲ ਕਿਸ ਕਿਸਮ ਦਾ ਮੰਜ਼ਰ ਆਪ ਦੇਖ ਰਹੇ ਹੋ ਔਰ ਮੈਨੂੰ ਤਾਂ ਦੇਖਣ ਤੋਂ ਬਾਅਦ ਜੀ ਆ ਮੁੰਡਾ ਜਿਹੜਾ ਲੰਮਾ ਪਿਆ ਹਾਂ ਇਹ ਕੈਮਰੇ ਸਾਹਮਣੇ ਨਹੀਂ ਆਉਣਾ ਚਾਹੁੰਦਾ ਇਹਦੇ ਨਾਲ 1.5 ਸਾਲ ਹੋ ਗਿਆ ਲੱਤ ਸੱਟ ਲੱਗ ਗਈ ਲੱਤ ਗਲ ਰਹੀ ਵਿੱਚ ਨਾਲ ਜ਼ਖਮ ਹੋ ਕੇ ਕੀੜੇ ਪੈ ਗਏ ਨੇ ਇਸ ਵਕਤ ਵੀ ਹਾਂ ਇਹ ਦਿਖਾ ਸਕਦਾ ਆਪਣਾ ਇਹਨੂੰ ਅਸੀਂ ਇਹ ਕਹਿੰਦੇ ਹਾਂ ਕਿ ਆਪਣੇ ਬੇਸ਼ੱਕ ਚਿਹਰਾ ਨਾ ਦਿਖਾਵੇ ਪਰ ਆਪਣਾ ਉਹ ਜ਼ਖਮ ਜ਼ਰੂਰ ਸਾਨੂੰ ਦਿਖਾ ਦੇਵੇ ਅਸੀਂ ਮੈਂ ਇੱਕ ਮਿੰਟ ਮੈਂ ਇਹਨਾਂ ਦੇ ਕੋਲ ਫਿਰ ਇਹਦਾ ਨਾਂ ਕੀ ਹੈ ਬੱਲੂ ਬੱਲੂ ਤੂੰ ਆਪਣੀ ਸ਼ਕਲ ਨਾ ਦਿਖਾ ਬੇਟਾ ਪਰ ਤੂੰ ਆਪਣਾ ਸਿਰਫ ਉਹ ਕੋਈ ਗੱਲ ਨਹੀਂ ਬੱਲੂ ਹੋ ਸਕਦਾ ਕਿਸੇ ਨੂੰ ਤਰਸ ਆ ਜਾਵੇ ਹੋ ਸਕਦਾ ਪਲੀਜ਼ ਤੂੰ ਬੁਰਾ ਨਾ ਮੰਨ ਬੇਟਾ ਹਾਂ ਮਨਾਉਣਾ ਬੱਲੂ ਨੂੰ ਬੱਲੂ ਅਸੀਂ ਵੀ ਸਿੱਖ ਹਾਂ ਬੱਲੂ ਫੇਰ ਕੀ ਹੋ ਗਿਆ ਲਾਈਵ ਚੱਲ ਰਿਹਾ ਅਸੀਂ ਸੱਚ ਹੀ ਦੱਸ ਰਹੇ ਬੇਟਾ ਅਸੀਂ ਕਿਹੜਾ ਕੋਈ ਇੱਥੇ ਝੂਠ ਦੱਸ ਰਹੇ ਹਾਂ ਤੂੰ ਆਪਣਾ ਫੇਸ ਨਾ ਦਿਖਾ ਤੈਨੂੰ ਕਿਸੇ ਕਿਸਮ ਦਾ ਹੈ ਅਗਰ ਚੱਲ ਬੱਲੂ ਕੋਈ ਗੱਲ ਨੀ ਕੋਈ ਨੀ ਬੱਲੂ ਦਿਖਾ ਦੇ ਬੱਲੂ ਨਹੀਂ ਬੇਟਾ ਇਸ ਤਰ੍ਹਾਂ ਤਾਂ ਨਹੀਂ ਕੋਈ ਕੁਛ ਨੀ ਹੋਣ ਦਿਓ ਤਾਂ ਕੋਈ ਨਹੀਂ ਹੈ ਬੱਲੂ ਤੇਰੀ ਮਦਦ ਕਿਸ ਤਰ੍ਹਾਂ ਕਰ ਸਕਦੇ ਹਾਂ ਬੱਲੂ ਅਸੀਂ ਤੇਰੀ ਮਦਦ ਕਰਨ ਵਾਸਤੇ ਆਏ ਹਾਂ ਨਹੀਂ ਤੇਰੀ ਵੀ ਮਦਦ ਕਰਨੀ ਦੂਜਿਆਂ ਦੀ ਵੀ ਕਰਾਂਗੇ ਤੇਰੀ ਕਿੱਦਾਂ ਮਦਦ ਕਰ ਸਕਦੇ ਹਾਂ ਅਸੀਂ ਬਥੇਰੀ ਮਦਦ ਮੰਗੀ ਮੈਂ ਹੁਣ ਨਹੀਂ ਮੰਗਦਾ ਬੱਲੂ ਜਿਹੜੀ ਤੇਰੀ ਖੁਦ ਮਦਦ ਕਰਨ ਆਏ ਤੂੰ ਉਹਨਾਂ ਦੀ ਮਦਦ ਕਿਉਂ ਨਹੀਂ ਲੈਣਾ ਚਾਹੁੰਦਾ ਬੱਲੂ ਵੀਰੇ ਹੈਲੋ ਸੁਣ ਮੇਰੀ ਗੱਲ ਇਨਸਾਨ ਅਸੀਂ ਤੇਰੇ ਵਾਸਤੇ ਆਏ ਹਾਂ ਅਸੀਂ ਤੁਹਾਡੇ ਕੋਲ ਦੁਸ਼ਮਣ ਥੋੜ੍ਹੇ ਹਾਂ ਮੇਰਾ ਵੀਰ ਤੂੰ ਮੁਖੜਾ ਚੱਕ ਆਪਣਾ ਅਸੀਂ ਸੁਣ ਮੇਰੇ ਇਹ ਪੰਜਾਬੀ ਹੈ ਅਸੀਂ ਤੁਹਾਡੇ ਦੁਸ਼ਮਣ ਥੋੜ੍ਹੇ ਆਏ ਹਾਂ ਸ਼ੁਭ ਚਿੰਤਕ ਆਏ ਹਾਂ ਗੁਰੂ ਕੀ ਸੰਗਤ ਆਪੇ ਤੁਹਾਡਾ ਇਲਾਜ ਕਰਾਏਗੀ ਯਾਰ ਇਲਾਜ ਕੀ ਕਰਾਉਣਾ ਇੱਥੋਂ ਸੌਣ ਤੋਂ ਵੀ ਬੰਦ ਹੋ ਜਾਣਾ ਹੋਰ ਹਫ਼ਤੇ ਨੂੰ ਦੇਖ ਕੋਈ ਨਹੀਂ ਹੋਏਗਾ ਤੁਸੀਂ ਆ ਗਏ ਨਾ ਮੈਨੂੰ ਪਤਾ ਸਾਰਾ ਇਹਨੂੰ ਇੰਨਾ ਕਰੀ ਜਾਓ ਅਸੀਂ ਦੱਸਿਆ ਨਹੀਂ ਵੀ ਤੁਸੀਂ ਸਾਡੇ ਨਾਲ ਘੱਟੋ ਘੱਟ 10 ਦਿਨ ਅਸੀਂ ਨਾਲ ਬਾਹਰ ਬਿਨਾਂ ਵੀ ਸੁੱਤੇ ਹਾਂ
ਅੱਗੇ ਵੀ ਚੀਜ਼ ਨਹੀਂ ਨਹੀਂ ਜੇ ਦੇਖੋ ਨਹੀਂ ਉਹ ਇੰਗਲਿਸ਼ ਚੈਨਲ ਵਾਲੇ ਆਏ ਹੁਣੇ ਜਿਹੜਾ ਸਾਡਾ ਚੈਨਲ ਹੈ ਸਿੱਖ ਚੈਨਲ ਹੈ ਪੰਜਾਬੀ ਚੈਨਲ ਹੈ ਸਿੱਖ ਚੈਨਲ ਦੀ ਗੱਲ ਤੁਹਾਡੀ ਸਾਡੇ ਸਿੱਖਾਂ ਤੱਕ ਹੀ ਜਾਏਗੀ ਸਾਰੇ ਯੂਰਪ ਭਰ ਦੇ ਸਿੱਖ ਤੁਹਾਡੀ ਇਸ ਵੇਦਨ ਨੂੰ ਦੇਖ ਰਹੇ ਹੈ ਤੁਹਾਡੀ ਇਸ ਅਵਸਥਾ ਨੂੰ ਦੇਖ ਰਹੇ ਹੈ ਤੋ ਮੈਂ ਜ਼ਰੂਰ ਚਾਹਾਂਗਾ ਬੱਲੂ ਜੇ ਤੁਸੀਂ ਥੋੜ੍ਹਾ ਜਿਹਾ ਆਪਣਾ ਜ਼ਿਕਰ ਕੋਈ ਗੱਲ ਨਹੀਂ ਜੀ ਇਸ ਵਕਤ ਆਪ ਜੋ ਨਜ਼ਾਰਾ ਦੇਖ ਰਹੇ ਹੋ ਵਾਕਈ ਉਹ ਇੱਕ ਹਿਰਦੇ ਨੂੰ ਮਨ ਨੂੰ ਰੁਲਾ ਦੇਣ ਵਾਲਾ ਹੈ ਕਿ ਇਸ ਬੱਚੇ ਦੀ ਲੱਤ ਜਿਹੜੀ ਹੈ ਉਹ ਗਲ ਰਹੀ ਹੈ ਪਰ ਉਹ ਕਿਸੇ ਦੀ ਮਦਦ ਲੈਣ ਲਈ ਤਿਆਰ ਨਹੀਂ ਹੈ ਸਿਰਫ ਇਹ ਕਹਿ ਰਿਹਾ ਕਿ ਉਸਨੇ ਬਹੁਤ ਮਦਦ ਮੰਗੀ ਪਰ ਕਿਸੇ ਨੇ ਉਸਦੀ ਮਦਦ ਨਹੀਂ ਕੀਤੀ ਅੱਜ ਅਸੀਂ ਇਹ ਸਾਰਾ ਨਜ਼ਾਰਾ ਆਪ ਤੱਕ ਇਸ ਲਈ ਲੈ ਕੇ ਆਏ ਹਾਂ ਤਾਂ ਕਿ ਅਸੀਂ ਆਪਣੇ ਗੁਰਕੇ ਸਿੱਖਾਂ ਨੂੰ ਪੰਜਾਬੀਆਂ ਨੂੰ ਆਪਣੇ ਦਰਸ਼ਕਾਂ ਨੂੰ ਦਿਖਾ ਸਕੀਏ ਤੋ ਬੱਲੂ ਤੁਸੀਂ ਸਾਡੀ ਗੱਲ ਮੰਨ ਲਓ ਜੇ ਤੁਸੀਂ ਥੋੜ੍ਹਾ ਜਿਹਾ ਸਾਨੂੰ ਸਿਰਫ ਦਰਸ਼ਕਾਂ ਨੂੰ ਇਹ ਦੱਸ ਦਿਓ ਕਿ ਤੁਹਾਡੀ ਮਤਲਬ ਪ੍ਰੋਬਲਮ ਕੀ ਹੈ ਤੇ ਸ਼ਾਇਦ ਹੋ ਸਕਦਾ ਤੁਹਾਡੀ ਕੋਈ ਮਦਦ ਕਰ ਦੇਵੇ ਠੀਕ ਹੈ ਮੇਰੀ ਮੈਂ ਫੇਰ ਕਰੂੰ ਗੱਲ ਕਿਤੇ ਦਿਨੇ ਮੈਂ ਤੁਸੀਂ ਕੈਮਰੇ ਮੇਰੇ ਨਾ ਹੋ ਤੁਸੀਂ ਅਸੀਂ ਤੁਹਾਡੀ ਲੱਤ ਦੇਖ ਸਕਦੇ ਹਾਂ ਨਹੀਂ ਯਾਰ ਅਸੀਂ ਥਾਂ ਨਹੀਂ ਦੱਸ ਰਹੇ ਵੀ ਕਿੱਥੇ ਤੁਰੇ ਫਿਰਦੇ ਹਾਂ ਤੁਹਾਨੂੰ ਹਾਂ ਤੁਹਾਡਾ ਟਿਕਾਣਾ ਨਹੀਂ ਦੱਸ ਰਹੇ ਅਸੀਂ ਇਹ ਖਤਰਾ ਨਹੀਂ ਅਸੀਂ ਪੈਦਾ ਹੋਣ ਦਿੰਦੇ ਉਹ ਭਰਾਵਾ ਕਿਤੇ ਦਿਨੇ ਮਿਲਾਂਗੇ ਉਦਾਂ ਕਿਤੇ ਫੇਰ ਦਿਨੇ ਹੋਣ ਚਲੋ ਕੋਈ ਗੱਲ ਨਹੀਂ ਅਸਲ ਦੇ ਵਿੱਚ ਉਹਨਾਂ ਨੂੰ ਇਸ ਗੱਲ ਦਾ ਖਦਸ਼ਾ ਹੈ ਕਿ ਜਿਸ ਵਕਤ ਵੀ ਕੋਈ ਚੈਨਲ ਵਾਲੇ ਪਿਕਚਰਾਈਜ਼ ਕਰਨ ਆਉਂਦੇ ਆ ਉਸ ਤੋਂ ਬਾਅਦ ਸਾਰਿਆਂ ਨੂੰ ਇਸ ਜਗ੍ਹਾ ਦਾ ਲੇਕਿਨ ਇਸ ਜਗ੍ਹਾ ਦਾ ਪਤਾ ਲੱਗ ਨਹੀਂ ਸਕਦਾ ਕਿ ਜਿਸ ਰਸਤੇ ਤੋਂ ਅਸੀਂ ਚੱਲ ਕੇ ਆਏ ਹਾਂ ਪਰ ਫਿਰ ਵੀ ਜਿਸ ਤਰ੍ਹਾਂ ਕਿ ਸਾਨੂੰ ਕਿਹਾ ਗਿਆ ਕਿ ਕਈ ਵਾਰੀ ਪੁਲਿਸ ਨੇ ਪਕੜਿਆ ਲੇਕਿਨ ਪਕੜਨ ਤੋਂ ਬਾਅਦ ਉਹ ਪੁਲਿਸ ਛੱਡ ਦਿੰਦੀ ਆ ਅਤੇ ਕੋਈ ਨਾਲਾ ਨਾ ਜਿੱਦਾਂ ਅਸੀਂ ਡਾਕਟਰ ਦੇ ਨਹੀਂ ਜਾ ਸਕਦੇ ਕੋਈ ਐਮਰਜੈਂਸੀ ਉੱਥੇ ਗਿਆ ਤਾਂ ਉਹਨੂੰ ਪੁੱਛੇਗੀ ਇਹਨੂੰ ਕਹੇਗੀ ਚੰਗਾ ਭਲਾ ਤੁਰਿਆ ਫਿਰਦਾ ਤੇਰਾ ਕੋਈ ਨੀ ਨਾਲਾ ਠੀਕ ਹੈ ਤੂੰ ਦੋ ਕਰੀਮਾਂ ਦੇ ਦੇਣਗੇ ਬਾਅਦ ਚ ਦੇ ਦੇਣਗੇ ਕੋਈ ਨਾਲਾ ਨਾ ਸਪਰੇਅ ਹੀ ਦੇ ਦਿੰਦੇ ਨੇ ਆਪਾਂ ਪਰੇ ਉਹਨਾਂ ਦੇ ਨਾਲ ਮੁਲਾਕਾਤ ਕਰਦੇ ਹਾਂ ਜੀ ਜਿਹੜੇ ਪਰੇ ਨੇ ਚਲੋ ਕੋਈ ਗੱਲ ਨੀ ਆਫਰ ਆਪਾਂ ਦੇਖਦੇ ਹਾਂ ਅੱਗੇ ਹੋਰ ਕਿਹੜੇ ਕਿਹੜੇ ਸਿੰਘ ਹਾਂਜੀ ਹਾਂਜੀ ਬਿਲਕੁਲ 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 ਜੀ ਮੈਂ ਤੁਹਾਡੀ ਗੱਲ ਪੂਰੀ ਤਰ੍ਹਾਂ ਫੋਲੋ ਕੀਤੀ ਮੈਂ ਗੱਲ ਨੂੰ ਸਮਝ ਗਿਆ ਜ਼ਾਹਿਰ ਤੌਰ ਉੱਪਰ ਇਸ ਵਕਤ ਇੱਥੇ ਕੋਈ ਰੋਸ਼ਨੀ ਨਹੀਂ ਹੈ ਜਦਕਿ ਪੂਰੇ ਬ੍ਰਿਟੇਨ ਦੇ ਵਿੱਚ ਕੋਈ ਜਗ੍ਹਾ ਐਸੀ ਨਹੀਂ ਹੈ ਜਿੱਥੇ ਰੋਸ਼ਨੀ ਨਾ ਹੋਵੇ ਪਰ ਇਹ ਸ਼ਾਇਦ ਇੱਕ ਐਸਾ ਕਿਨਾਰਾ ਹੋਏਗਾ ਜਿੱਥੇ ਬਿਲਕੁਲ ਰੋਸ਼ਨੀ ਨਹੀਂ ਹੈ ਔਰ ਬਿਲਕੁਲ ਨਾਲ ਨਦੀ ਹੈ ਔਰ ਕਿਸੇ ਵਕਤ ਵੀ ਬਰਫਾਨੀ ਹਵਾਵਾਂ ਜਿਹੜੀਆਂ ਨੇ ਉਹ ਚੱਲ ਸਕਦੀਆਂ ਚੱਲਦੀਆਂ ਵੀ ਹੋਣਗੀਆਂ ਇਸ ਪਾਣੀ ਦੇ ਵਿੱਚ ਜ਼ਾਹਿਰ ਤੌਰ ਉੱਪਰ ਕੁਛ ਪਸ਼ੂ ਪਕਸ਼ੀ ਜਾਨਵਰ ਵੀ ਹੋਣਗੇ ਅਤੇ ਇਸ ਤੋਂ ਬਾਅਦ ਫਿਰ ਇੱਕ ਜੰਗਲ ਸ਼ੁਰੂ ਹੋ ਜਾਂਦਾ ਹੈ ਕੁਛ ਵਿਅਕਤੀ ਸਾਨੂੰ ਦੇਖ ਕੇ ਇਸ ਵਕਤ ਇੱਥੋਂ ਚਲੇ ਗਏ ਨੇ ਭੱਜ ਗਏ ਨੇ ਉਹਨਾਂ ਨੇ ਸੋਚਿਆ ਕਿ ਸ਼ਾਇਦ ਪੁਲਿਸ ਆਦਿ ਨਾ ਆ ਜਾਵੇ ਪਰ ਸਾਡਾ ਮਕਸਦ ਕਿਸੇ ਨੂੰ ਪਕੜਾਉਣ ਦਾ ਨਹੀਂ ਸਾਡਾ ਮਕਸਦ ਕਿਸੇ ਨੂੰ ਬਚਾਉਣ ਦਾ ਹੈ ਅਗਰ ਕਿਸੇ ਨੂੰ ਅਸੀਂ ਬਚਾ ਸਕੀਏ ਅਗਰ ਕਿਸੇ ਦੀ ਅਸੀਂ ਖੈਰ ਲੈ ਸਕੀਏ ਖੈਰ ਮੰਗ ਸਕੀਏ ਅਗਰ ਕਿਸੇ ਦਾ ਅਸੀਂ ਇਲਾਜ ਕਰਾ ਸਕੀਏ ਇਹ ਸਾਡੇ ਉਹ ਭਾਗ ਹੋਣਗੇ ਕਿਉਂਕਿ ਸਿੱਖ ਚੈਨਲ ਦੇ ਮਾਧਿਅਮ ਦੇ ਰਾਹੀਂ ਜੋ ਸੱਚ ਮੈਂ ਆਪ ਜੀ ਨੂੰ ਦਿਖਾ ਸਕਦਾ ਸੀ ਉਹ ਦਿਖਾਇਆ ਲੇਕਿਨ ਮੈਨੂੰ ਪਤਾ ਲੱਗਾ ਕਿ ਕੁਛ ਜਿਹੜੇ ਨੇ ਸਾਨੂੰ ਦੇਖਣ ਤੋਂ ਬਾਅਦ ਇੱਥੋਂ ਭੱਜ ਗਏ ਆ ਇੱਕੋ ਹੀ ਵਿਅਕਤੀ ਕਿਉਂਕਿ ਜ਼ਾਹਿਰ ਤੌਰ ਉੱਪਰ ਇੰਨੀ ਸਰਦੀ ਦੇ ਵਿੱਚ ਨਸ਼ਾ ਆਦਿ ਦਾ ਵੀ ਜ਼ਰੂਰ ਸੇਵਨ ਹੋ ਸਕਦਾ ਕਰਦੇ ਹੋਣ ਕਿਉਂਕਿ ਸਾਨੂੰ ਇਹ ਵੀ ਖਬਰ ਮਿਲੀ ਸੀ ਕਿ ਇੱਥੇ ਥੋੜ੍ਹਾ ਬਹੁਤਾ ਉਹ ਨਸ਼ਾ ਵੀ ਕਰਦੇ ਹੋਣਗੇ ਪਰ ਸਿੱਖ ਚੈਨਲ ਇੱਥੇ ਸਿਰਫ ਅਤੇ ਸਿਰਫ ਉਸ ਮਕਸਦ ਦੇ ਨਾਲ ਆਇਆ ਕਿ ਅਸੀਂ ਤੁਹਾਨੂੰ ਸੱਚ ਦਿਖਾ ਸਕੀਏ ਕਿਵੇਂ ਜਿਉਂਦੇ ਨੇ ਉਹ ਪੰਜਾਬ ਦੇ ਸਾਡੇ ਆਪਣੇ ਹੀ ਪੁੱਤ ਭਰਾ ਸਾਡੇ ਆਪਣੇ ਹੀ ਉਹ ਜਿਹਨਾਂ ਨੂੰ ਅਸੀਂ ਆਪਣਾ ਕੇਵਲ ਗੱਲਾਂ ਦੇ ਵਿੱਚ ਕਹਿੰਦੇ ਹਾਂ ਕਦੀ ਕਿਸੇ ਨੇ ਸਾਰ ਨਹੀਂ ਲਈ ਕਦੀ ਕਿਸੇ ਨੇ ਖੈਰ ਖਾ ਨਹੀਂ ਉਹਨਾਂ ਦੀ ਪੁੱਛੀ ਪਰ ਫਿਰ ਵੀ ਉਹ ਵਿਚਾਰੇ ਆਪਣਾ ਜੀਵਨ ਬਤੀਤ ਕਰ ਰਹੇ ਨੇ ਹਾਂਜੀ ਕੋਈ ਗੱਲ ਨਹੀਂ ਕੋਈ ਗੱਲ ਆ ਜਾਓ ਇੱਕ ਮਿੰਟ ਹਾਂਜੀ ਵੀਰ ਜੀ ਆ ਜਾਓ ਕੋਈ ਨਹੀਂ ਕੈਮਰਾ ਬੰਦ ਹੈ ਕੈਮਰਾ ਬੰਦ ਹੈ ਕੈਮਰਾ ਬੰਦ ਹੈ ਸਿਰਫ ਲਾਈਟ ਪਾ ਰਹੇ ਅਸੀਂ ਕੈਮਰਾ ਅਸੀਂ ਲਗਭਗ ਬੰਦ ਕੀਤਾ ਹੋਇਆ ਤੁਸੀਂ ਕੀ ਕਹਿਣਾ ਚਾਹੋਗੇ ਮੈਂ ਜੀ ਕਹਿਣਾ ਕੁਝ ਨਹੀਂ ਚਾਹੁੰਦਾ ਠੀਕ ਹੈ ਜੀ ਅੱਛਾ ਤੁਸੀਂ ਇੱਥੋਂ ਨਿਕਲਣਾ ਚਾਹੋਗੇ ਹਾਂਜੀ ਇੱਥੋਂ ਨਿਕਲਣਾ ਚਾਹੋਗੇ ਅਸੀਂ ਤਾਂ ਨਿਕਲਣਾ ਚਾਹੁੰਦੇ ਹੀ ਹਾਂ ਜੀ ਤੇ ਫਿਰ ਤੁਸੀਂ ਸਾਡਾ ਸਾਡਾ ਸਾਥ ਕਿਉਂ ਨਹੀਂ ਦੇ ਰਹੇ ਤੁਸੀਂ
ਪਾਜੀ ਤੁਹਾਡਾ ਸਾਥ ਕੀ ਦਈਏ ਦੱਸੋ ਅਸੀਂ ਤੁਹਾਨੂੰ ਇੱਥੇ ਫਸਾਵਾਂਗੇ ਨਹੀਂ ਅਸੀਂ ਤੁਹਾਨੂੰ ਬਚਾਉਣ ਦੇ ਲਈ ਆਏ ਆ ਹਾਂਜੀ ਅਸੀਂ ਤੁਹਾਨੂੰ ਬਚਾਉਣ ਦੇ ਲਈ ਆਏ ਆ ਫਸਾਉਣ ਦੇ ਲਈ ਆਏ ਬਚਾਉਣਾ ਕਾਹਦਾ ਆ ਜੀ ਹੁਣ ਤੁਸੀਂ ਆ ਸਾਰਾ ਕੁਝ ਟੀਵੀ ਉੱਤੇ ਦਿਖਾਉਣਾ ਪੁਲਿਸ ਵਾਲਿਆਂ ਨੂੰ ਇਸ ਜਗ੍ਹਾ ਦਾ ਪਤਾ ਉਹ ਕੱਲ ਤੱਕ ਆਏ ਲੋ ਅਗਰ ਅਗਰ ਚੁਕਾ ਦੇਣਗੇ ਬਾਅਦ ਚ ਸਾਡੇ ਵਰਗਿਆਂ ਤੁਸੀਂ ਤਾਂ ਨਹੀਂ ਇੱਥੇ ਆਉਣਾ ਬਾਅਦ ਮੈਂ ਤੁਹਾਡੇ ਸਾਥੀ ਨੂੰ ਇਹ ਗੱਲ ਕੀਤੀ ਸੀ ਪਰ ਉਹ ਕਹਿੰਦਾ ਪੁਲਿਸ ਵਾਲੇ ਵੀ ਫੜ ਕੇ ਸਾਨੂੰ ਰਿਪੋਰਟ ਨਹੀਂ ਕਰ ਰਹੇ ਉਹ ਕਹਿੰਦੇ ਸਾਨੂੰ ਰਿਪੋਰਟ ਨਹੀਂ ਕਰ ਸਕਦੇ ਪਰ ਇੱਥੋਂ ਅੱਗੇ ਅਸੀਂ ਅੰਦਰ ਸੌਂਦੇ ਸੀ ਠੀਕ ਆ ਜੀ ਅੱਗੇ ਵੀ ਇਦਾਂ ਹੀ ਹੋਇਆ ਨਿਊਜ਼ ਆ ਗਈ ਉਹਨਾਂ ਨੇ ਅੰਦਰੋਂ ਸਾਨੂੰ ਬਾਹਰ ਕੱਢਤਾ ਬੋਰੀ ਬਿਸਤਰੇ ਸਾਡੇ ਜਿੰਨੇ ਵੀ ਬਿਸਤਰੇ ਅੱਗ ਲਾਤੀ ਠੀਕ ਆ ਜੀ ਸਿਰਫ ਤੁਹਾਡੇ ਕਰਕੇ ਠੀਕ ਆ ਜੀ ਬਾਅਦ ਦੇ ਵਿੱਚ ਹੁਣ ਅਸੀਂ ਜੇ ਬਾਹਰ ਸੌਣ ਲੱਗੇ ਹਾਂ ਤਾਂ ਤੁਸੀਂ ਹੁਣ ਇੱਥੇ ਵੀ ਆ ਗਏ ਕਿ ਬਾਹਰ ਕਾਹਲੀ ਸੌਂਦੇ ਆ ਤੁਸੀਂ ਹੁਣ ਸੌਂਦੇ ਆ ਕਹਿੰਦੇ ਆ ਕਿ ਬ੍ਰਿਜ ਥੱਲੇ ਵੀ ਨਾ ਸੌਣ ਇਹ ਪੱਧਰੇ ਆ ਜਾਣ ਹੁਣ ਤੁਸੀਂ ਤੁਸੀਂ ਚਾਹੁੰਦੇ ਹੋ ਅਸੀਂ ਤੁਹਾਡੀ ਮਦਦ ਕਰੀਏ ਚਾਹੁੰਦਾ ਕੌਣ ਨਹੀਂ ਹੁੰਦਾ ਜੀ ਸਾਰੇ ਅਸੀਂ ਤੁਹਾਨੂੰ ਪ੍ਰੋਮਿਸ ਕਰਦੇ ਹਾਂ ਕਿ ਤੁਹਾਡੀ ਅਸੀਂ ਮਦਦ ਕਰਾਂਗੇ ਪਰ ਤੁਸੀਂ ਸਾਨੂੰ ਪੂਰੇ ਹਾਲਾਤ ਤਾਂ ਦੱਸੋ ਨਾ ਆਪਣੇ ਹਾਲਾਤ ਤੁਹਾਡੇ ਸਾਹਮਣੇ ਹੀ ਆ ਜੀ ਜੋ ਹਾਲਾਤ ਆ ਜੋ ਤੁਸੀਂ ਦੱਸੋਗੇ ਉਹ ਪਤਾ ਲੱਗੇਗਾ ਨਾ ਤੁਸੀਂ ਇੱਥੇ ਕਿੰਨੇ ਦੇਰ ਤੋਂ ਹੈਗੇ ਹਾਂਜੀ ਮੈਨੂੰ ਤਾਂ ਇੱਥੇ ਹੋਇਆ 2 ਮਹੀਨੇ ਹੋਏ 2-3 ਮਹੀਨੇ ਤੇ ਯੂਕੇ ਚ ਕਿੰਨੇ ਦੇਰ ਤੋਂ ਹੈਗੇ ਹੋ ਇੱਥੇ ਅਗਰ 6 ਸਾਲ ਹੋ ਗਏ ਜੀ ਤੇ ਪਹਿਲਾਂ ਤੁਸੀਂ ਕੀ ਕਰਦੇ ਸੀਗੇ ਪਹਿਲਾਂ ਮੈਂ ਬਿਲਡਰ ਦਾ ਕੰਮ ਕਰਦਾ ਸੀ ਤੇ ਫਿਰ ਤੁਸੀਂ ਕੰਮ ਛੱਡਿਆ ਕਿਉਂ ਕੰਮ ਕੱਢਤਾ ਅਗਲਿਆਂ ਨੇ ਕੰਮ ਤੋਂ ਹੋਰ ਕਿਤੇ ਕੰਮ ਨਹੀਂ ਲੱਭਾ ਤੁਹਾਨੂੰ ਲੱਭਦਾ ਨਹੀਂ ਤੇ ਤੁਹਾਡੇ ਕੋਲ ਕੋਈ ਆਪਣੇ ਇੰਨੇ ਵੀ ਪੈਸੇ ਨਹੀਂ ਸਨ ਕਿ ਜਿੱਥੇ ਤੁਸੀਂ ਆਪਣਾ ਗੁਜ਼ਾਰਾ ਕਰ ਸਕੋ ਥੋੜਾ ਬਹੁਤ ਜਿੰਨਾ ਕੁ ਹੁੰਦਾ ਸੀਗਾ ਜੀ ਕਰਤਾ ਹੁਣ ਬਾਕੀ ਪੈਸੇ ਖਤਮ ਹੋ ਗਏ ਹੁਣ ਘਰੋਂ ਤਾਂ ਮੰਗਾ ਨਹੀਂ ਸਕਦੇ ਘਰੋਂ ਨਹੀਂ ਮੰਗਾ ਸਕਦੇ ਔਰ ਪੈਸੇ ਤੁਹਾਡੇ ਕੋਲ ਹੈ ਨਹੀਂ ਹਾਂਜੀ ਲੇਕਿਨ ਇਸ ਗੱਲ ਨੂੰ ਤੁਸੀਂ ਰੈਸਟ ਅਸ਼ੋਰ ਰਹੋ ਕਿ ਇਹ ਜਿਹੜਾ ਸਿੱਖ ਚੈਨਲ ਹੈ ਇਹਦੇ ਥਰੂ ਤੁਹਾਡੀ ਇਹ ਖਬਰ ਕਿਤੇ ਅਸੀਂ ਕਿਉਂਕਿ ਆਪਣੇ ਵਿਊਅਰਸ ਨੂੰ ਹਜੇ ਤੱਕ ਇਹ ਨਹੀਂ ਦੱਸਿਆ ਕਿ ਅਸੀਂ ਕਿਸ ਜਗ੍ਹਾ ਉੱਪਰ ਖੜੇ ਹਾਂ ਨਾ ਹੀ ਕਿਸੇ ਨੂੰ ਪਤਾ ਕਿ ਅਸੀਂ ਕਿਸ ਜਗ੍ਹਾ ਉੱਪਰ ਖੜੇ ਵੈਸੇ ਸਾਡੇ ਜਿਹੜਾ ਸਿੱਖ ਚੈਨਲ ਹੈ ਸਾਡੇ ਸਿੱਖ ਵਿਊਅਰਸ ਹੀ ਦੇਖਦੇ ਪੰਜਾਬੀ ਵਿਊਅਰਸ ਹੀ ਦੇਖਦੇ ਆ ਪਰ ਕੋਈ ਗੱਲ ਨਹੀਂ ਤੁਹਾਡੇ ਖਦਸ਼ੇ ਦੇ ਨਾਲ ਮੈਂ ਸਮਝ ਗਿਆ ਤੇ ਠੀਕ ਹੈ ਵੀਰ ਜੀ ਕੋਈ ਗੱਲ ਨਹੀਂ ਅਸੀਂ ਜਿੰਨਾ ਕੁ ਚਾਹੁੰਦੇ ਸੀਗੇ ਤੁਹਾਡਾ ਅਸੀਂ ਸੱਚ ਦਿਖਾ ਦਈਏ ਆਪਣੇ ਵਿਊਅਰਸ ਨੂੰ ਪਰ ਤੁਸੀਂ ਆਪਣਾ ਸੱਚ ਕਿਉਂਕਿ ਖੁਦ ਨਹੀਂ ਦੱਸਣਾ ਚਾਹੁੰਦੇ ਤੇ ਮੈਂ ਚਾਹੁੰਦਾ ਸੀਗਾ ਕਿ ਥੋੜ੍ਹਾ ਤੁਸੀਂ ਆਪਣੇ ਬਾਰੇ ਜ਼ਰੂਰ ਦੱਸੋ ਕਿ ਕੀ ਤੁਸੀਂ ਕਿਸੇ ਗੁਰਦੁਆਰੇ ਵਿੱਚ ਗਏ ਕੀ ਤੁਸੀਂ ਕਿਸੇ ਸੰਸਥਾ ਕੋਲੋਂ ਮਦਦ ਮੰਗੀ ਭਾਜੀ ਮਦਦ ਇੱਥੇ ਕੌਣ ਕਰਦਾ ਆਪਣੇ ਬੰਦੇ ਦਾ ਕਰਦੇ ਨਹੀਂ ਗੇ ਨਾ ਆਪਣੇ ਦੀ ਆਪਣੇ ਬੰਦੇ ਦਾ ਇੱਕ ਦੂਜੇ ਦੇ ਮੂੰਹ ਵਿੱਚ ਰੋਟੀ ਖਾਓਗੇ ਨਾ ਖੁਸ਼ ਆ ਠੀਕ ਆ ਜੀ ਗੁਰਦੁਆਰੇ ਵਾਲੇ ਜੇ ਉਹਨਾਂ ਕੋਲੋਂ ਇੱਕ ਵਾਰੀ ਰੋਟੀ ਮੰਗਣ ਜਾਓ ਦੂਜੀ ਵਾਰ ਅੱਗੇ ਥਾਲੀ ਕਰ ਲਓ ਅੱਗੇ ਉਹ ਅੱਖਾਂ ਕੱਢਦੇ ਨੇ ਤੇ ਬੰਦਾ ਉੱਥੇ ਦੁਬਾਰਾ ਲੰਗਰ ਛਕਣ ਜਾਊਗਾ ਠੀਕ ਹੈ ਜੀ ਤੁਸੀਂ ਕਿਸੇ ਪ੍ਰਬੰਧਕ ਜਾਂ ਪ੍ਰਧਾਨ ਨੂੰ ਮਿਲੇ ਵੀ ਜਿਹਦੇ ਨਾਲ ਮਰਜ਼ੀ ਗੱਲ ਕਰ ਲਓ ਉੱਥੇ ਜਾ ਕੇ ਉਹ ਕਹਿੰਦੇ ਸਾਡੀ ਨਹੀਂ ਜੀ ਅਸੀਂ ਨਹੀਂ ਕੁਝ ਕਰ ਸਕਦੇ ਉਹਨਾਂ ਨਾਲ ਠੀਕ ਹੈ ਜੀ ਕੋਈ ਹੋਰ ਤੁਹਾਨੂੰ ਇੱਥੇ ਦੇਖਣ ਵੀ ਨਹੀਂ ਆਇਆ ਹੋਰ ਇੱਥੇ ਕਿੰਨੇ ਆਉਣਾ ਜੀ ਕਿਸੇ ਨੂੰ ਪਤਾ ਵੀ ਨਹੀਂ ਨਾ ਜੀ ਇੱਕ ਬਹੁਤ ਪੀੜਾ ਇੱਕ ਬਹੁਤ ਵੇਦਨਾ ਇਹਨਾਂ ਬੱਚਿਆਂ ਦੀ ਔਰ ਜ਼ਾਹਰ ਤੌਰ ਪਰ ਅਗਰ ਅਸੀਂ ਇਹਨਾਂ ਬੱਚਿਆਂ ਦੀ ਸਾਰ ਖਬਰ ਨਹੀਂ ਲੈਂਦੇ ਤਾਂ ਇਹ ਸਾਡੇ ਲਈ ਇੱਕ ਗੁਨਾਹ ਵਾਲੀ ਗੱਲ ਹੋਏਗੀ ਔਰ ਮੈਂ ਜ਼ਰੂਰ ਚਾਹਾਂਗਾ ਆਪਣੇ ਸੁਣਨ ਵਾਲਿਆਂ ਨੂੰ ਕਿ ਆਪ ਅੱਗੇ ਆਓ ਔਰ ਇਹਨਾਂ ਦੀ ਆਪਾਂ ਸੇਵਾ ਸਾਰ ਲਈਏ ਆਪਣਾ ਨਾਂ ਤਾਂ ਦੱਸ ਦਿਓ ਵੀਰ ਜੀ ਮੇਰਾ ਨਾਂ ਜੀ ਸਿੱਧੂ ਹੈ ਮਨਦੀਪ ਸਿੱਧੂ ਮਨਦੀਪ ਸਿੰਘ ਸਿੱਧੂ ਹਾਂਜੀ ਮਨਦੀਪ ਸਿੰਘ ਸਿੱਧੂ ਹੁਸ਼ਿਆਰਪੁਰ ਤੋਂ ਆਏ ਤੁਸੀਂ ਨਹੀਂ ਲੱਗ ਗਿਆ ਜੀ ਪਿੰਡ ਟਾਂਡਾ ਉੜਮੁੜ ਟਾਂਡਾ ਉੜਮੁੜ ਤੋਂ ਤੁਸੀਂ ਆਏ ਤੁਸੀਂ ਹੁਣ ਭਵਿੱਖ ਵਿੱਚ ਕੀ ਚਾਹੁੰਦੇ ਹੋ ਵਾਪਸ ਜਾਣਾ ਚਾਹੁੰਦੇ ਹੋ ਜਾਂ ਇੱਥੇ ਰਹਿਣਾ ਚਾਹੁੰਦੇ ਹੋ ਨਹੀਂ ਜੀ ਵਾਪਸ ਹੀ ਜਾਣਾ ਚਾਹੁੰਦੇ ਹਾਂ ਮਤਲਬ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਵਾਪਸ ਭੇਜਤਾ ਯਾਨੀ ਕਿ ਤੁਸੀਂ ਇੰਨੇ ਪਰੇਸ਼ਾਨ ਹੋ ਗਏ ਹੋ ਹਾਂਜੀ ਤੇ ਤੁਹਾਡੇ ਨਾਲ ਉਹ ਜਿਹੜੇ ਪਿੱਛੇ ਖੜੇ ਨੇ ਉਹ ਕੋਈ ਗੱਲ ਹੀ ਨਹੀਂ ਜੀ ਅੱਛਾ ਕੋਈ ਗੱਲ ਨਹੀਂ ਚਲੋ ਤੁਸੀਂ ਫਿਰ ਵੀ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਾਂਗਾ ਸਿੱਧੂ ਸਾਹਿਬ ਕਿ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਅਗਰ ਫਿਰ ਵੀ ਤੁਸੀਂ ਆਪਣਾ ਕੋਈ ਸੁਨੇਹਾ ਸਿੱਖ ਚੈਨਲ ਦੇ ਮਾਧਿਅਮ ਰਾਹੀਂ ਸਿੱਖਾਂ ਨੂੰ ਦੇਣਾ ਚਾਹੋ ਪੰਜਾਬੀਆਂ ਨੂੰ ਦੇਣਾ ਚਾਹੋ ਤਾਂ ਮੈਂ ਤੁਹਾਡਾ ਸਵਾਗਤ ਕਰਦਾ ਬਸ ਜੀ ਬਸ ਜਿਹੜੇ ਬਾਹਰ ਸੌਂਦੇ ਉਹਨਾਂ ਦੀ ਹੈਲਪ ਕਰਨ ਇਹਨਾਂ ਨੂੰ ਚਾਹੀਦਾ ਆ ਠੀਕ ਆ ਜੀ ਬਸ ਕਿੰਨੇ ਕੁ ਸਿੰਘ ਹੈਗੇ ਤੁਸੀਂ ਇੱਥੇ ਹੈਗੇ ਜੀ 15-20 ਜਾਣੇ ਇੱਥੇ ਆ ਇੱਕ ਉੱਥੇ ਵੀ ਹੈਗੇ ਆ 120 ਵਾਲਾ ਬ੍ਰਿਜ ਉਹਦੇ ਥੱਲੇ ਵੀ ਸੌਂਦੇ ਮੁੰਡੇ ਬਹੁਤ ਆਪਣੇ ਤੋਂ ਤੇ ਬਾਕੀ ਦੇ ਕਿੱਥੇ ਗਏ ਹੋ ਇੱਥੇ ਬਾਕੀ ਬਸ ਇੱਦਾਂ ਹੀ ਘੁੰਮਣ ਫਿਰਨ ਗਿਆ ਕੋਈ ਕੰਮ ਲੱਭਦੇ ਫਿਰਦੇ ਆ ਸਿੱਧੂ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਧੰਨਵਾਦ ਤੁਹਾਡਾ ਔਰ ਹਾਂਜੀ ਹਾਂਜੀ ਇੱਧਰ ਆਓ ਕੈਮਰੇ ਸਾਹਮਣੇ ਹੁੰਨੇ ਆ ਨਾ ਹਾਂਜੀ ਕੋਈ ਗੱਲ ਚਲੋ ਠੀਕ ਆ ਫਿਰ ਸਰ ਜਾਂਦਾ ਵੀ ਨਹੀਂ ਨਾਤੇ ਹੈਗੇ ਹਾਂ ਸਾਡੇ ਜੋ 4-5 ਮੁੰਡੇ ਨੇ ਸਿੱਖ ਨੇ ਜਿਹੜੇ ਜਿਹਨਾਂ ਕੇਸਾਤਾਰੀ ਵੀ ਹੈਗੇ ਨੇ ਸਰਦਾਰ ਨੇ ਬਿਲਕੁਲ ਕੇਸਾਤਾਰੀ ਹਾਂਜੀ ਉਹ ਕਿੱਥੇ ਗਏ ਜਿਹੜੇ ਕੇਸਾਤਾਰੀ ਨੇ ਉਹ ਵੀ ਕੰਮ ਦਾ ਲੱਭਦੇ ਫਿਰਦੇ ਨੇ ਪਰ ਉਹਨਾਂ ਦੇ ਦੇਖਿਆ ਨਾਲ ਸਵੇਰੇ ਮੁੰਡਾ ਜਿਹੜਾ ਮੇਰੇ ਨਾਲ ਸੌਂਦਾ ਉਹ ਕੇਸਾਤਾਰੀ ਏ ਉਹਦੇ ਸਿਰ ਚੋਂ ਮੁਸ਼ਕ ਆਈ ਤੇ ਜੜਾਵਾਂ ਨਾਲ ਕਹਿੰਦਾ ਚਮਕੌਰ ਦੇਖ ਮੇਰੇ ਜੜਾਵਾਂ ਵੱਜ ਗਈਆਂ ਯਾਰ ਕੋਲ ਕੰਗਾ ਵਗੈਰਾ ਹੈ ਨਹੀਂ ਕੰਗਾ ਵਗੈਰਾ ਹੈਗੀ ਪਰ ਸਿਰ ਚ ਨਾਲ ਉਹਨੂੰ 5-6 ਮਹੀਨੇ ਹੋ ਗਏ ਨਹਾਤੇ ਨੂੰ ਹੁਣ ਜਿਹੜੀ ਜਗ੍ਹਾ ਦੇ ਉੱਤੇ ਗਿਆ ਉੱਥੇ ਕੋਈ ਉਹ ਇਸ਼ਨਾਨ ਦੀ ਜਗ੍ਹਾ ਨਹੀਂ ਲੱਭ ਰਹੀ ਨਾ ਅੱਛਾ ਉਹਨੇ ਫਰੈਂਡ ਵੀ ਇੱਕ ਦੋ ਨੂੰ ਕਿਹਾ ਯਾਰ ਮੈਨੂੰ ਨਵਾ ਦਿਓ ਕਹਿੰਦਾ ਯਾਰ ਸਾਡੇ ਲੈਣ ਲੋੜ ਨਹੀਂ ਤੈਨੂੰ ਅੰਦਰ ਵੜਨ ਦੇਣਾ ਫਲਾਣਾ ਨਹੀਂ ਕਰਨ ਦੇਣਾ ਬਸ ਇਦਾਂ ਵਿਚਾਰਾ ਮਤਲਬ ਹਰ ਕੋਈ ਤੁਹਾਡੇ ਕੋਲ ਕਰਨੀ ਕਤਰਾ ਲੈਂਦਾ
इस दे नाल ही आपां अज दे इस एपीसोड नूं इत्थे ही समापित करदे हां। जाहिर तौर उपर आपने देख लिया कि किन्ना किन्ना रस्तियां तों चल के असीं इत्थे पहुंचे और की विथ्या है, की वेदना है इन्हां बच्चियां दी जिहड़े कि इस वक्त ठंड दे विच, और इस वक्त दसंबर दा महीना है और इंग्लैंड दी बर्फानी ठंड, अज हवा भावें नहीं चल रही पर फिर भी ठंड काफ़ी है। थोड़ा जिहा संधू साहब उधर कैमरा लैके जायो। विजय सुनोगे साडी गल? अरुण साहब, अरुण जी, ओके कोई गल नहीं, अच्छा कोई गल नहीं, बिल्डिंग करता हूं काम तो बेचारा का साडा काम, मेरा भी काम छुटे, ये भी छुट गया। अच्छा अच्छा, पर जिदा हाँ जी उधर भी एसी आने, मैं उधर भी आना, डेंजरस रस्ता, ये रस्ता इन्ना डेंजरस है जी कि इस रस्ते उत्ते पहुँचना ही पहला तो बड़ा मुश्किल है। तो इस बाबत हूँ आप कह सकते हैं, सिर्फ यही अपील कर सकते हैं, दरखास्त कर सकते हैं, बेनती कर सकते हैं, जोदड़ी कर सकते हैं सिख चैनल्स के व्यूअर्स नू कि वह अगे आन, और अगर चाहन तो आप एक कमेटी बना के, अगर चाहन तो साढ़े जिहड़े प्रबंधकों के नाल सिख चैनल्स के जिहड़े व्यूअर्स ने उन्हां दे नाल गलबात करन, और इन्हां दी आपां सार खबर लईए, कुछ भी ना कर सकीए तो घट्टो घट इन्हों का इलाज करा दीए, या फिर ये अगर वापस अपना वतन परतना चाहते हैं तो इन्हों असी अपने वतन वापस परतन दे विच मदद करिए, या फिर जिस किसी की भी मदद, किस किस्म की भी मदद हो सकती है, क्योंकि शायद यही साडा फर्ज है, अगर वो आ गए ने इत्थे इलीगल भी ने तो यह मतलब यह नहीं है कि इस तरह के नाल रुलन, भावें साढ़े नाल गल नहीं भी करना चाह रहे पर इसका मतलब यह नहीं है कि साढ़े दिलों च उन्होंने प्रति हमदर्दी घट जाएगी, हमदर्दी साढ़े दिलों के उन्नी ही रहेगी उन्होंने प्रति। मैं चाहाँगा कि जिस वक्त असी अपने बच्चे के उत्ते रजाई पाण जाने कि बहुत ठंड है तो आप इन्हों का भी ध्यान करिए कि वो ठंड फिर भी घर के अंदर है, ये ठंड नदी का किनारा, दसंबर का महीना और अगला आने वाला समा, उस समय के ठंड किन्नी कु होर वधेगी, ये सारिया द सारिया गल्लां सोचनिया, इन्हां सारिया गल्लां पर विचार करना, ये साडा फर्ज भी है, साडा कर्म भी है और साडा धर्म भी है। अज के इस प्रोग्राम इत्थे समाप्त करते हैं, चाहांगा जरूर कि इस दे बाबत आप साडे नाल राबता करियो, सानू फोन करियो और दस्सियो आप कि इस तरह के नाल आप चाहते हो कि इस तरह के सच के तत्थ होर आप जी के सामने लेके आण लेके आईए, क्योंकि सिख चैनल्स के व्यूअर्स के लिए असी सिर्फ तो सिर्फ सच नशर करना चाहते हैं, सच उन्होंने दिखाना चाहते हैं, और कैमरे दी निगाहां दे नाल जिहड़ा अज मैं आपनूं हकीकती सच दिखाया, हकीकी सच दिखाया, एक वाकई ही एक भयानक हकीकत है, एक भयानक सच है। मेरे नाल सत्कारयोग बाबा हरजीत सिंह जी, बाबा जी अगर आप कुछ कहना चाहो, कित्थे गए बाबा जी, इधर आ गए जी, बाबा जी वाहिगुरु जी का खालसा वाहिगुरू जी का फतेह। कहना तो आप जो कुछ आप जी ने कह दिता बहुत कुछ है, जिस तरह मेरे वीर ने दसिया कि केसा धारी ने उन्हां वास्ते कि मुश्किल है, इशनान वास्ते मुश्किल है, कई वीर बेचारे गल करन तों वी तरकदे, क्यों डरदे ने, वह भी सच्चे ने भी सौणगे कित्थे, जाणगे कित्थे, सर्दियां दा समां है, हुण बर्फ भी पैण वाली है, ते वह अपनी मुश्किलां कारण ही साडे नाल गल कर सकदे ने, जिद्दां हुण कोई कित्थे लुकिया पिया, कोई कित्थे डरदे लुके पए बेचारे, पर उहनां नूं इह नहीं पता वी साडे शुभ चिंतक आए ने, क्योंकि अगे वी जिस तरह दा थी किसे चैनल ने इस तरह उहनां नूं मतलब कि लैके आए ने स्क्रीन ते, ते उहनां दा जुली बिस्तरा गोल करता, पुलिस ने भी मतलब कि सारा कुछ, जिस तरह वीर जाणा भी चाहुंदा है पर इहनूं मतलब कि हाई कमिश्नर वालों अंबैसी वालों ਸਲਿੱਪ ਮਿਲਣੀ ਚਾਹੀਦੀ, ਆਪਣੇ ਘਰ ਜਾਵੇ, ਵਤਨ ਨੂੰ ਵਾਪਸ ਜਾਵੇ, ਅਤੇ ਅਸੀਂ ਵੀ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਵੇਖੋ ਅੱਜ ਕਿੱਡਾ ਵੱਡਾ ਉਪਰਾਲਾ ਕੀਤਾ ਸਿੱਖ ਚੈਨਲ ਨੇ, ਸਾਨੂੰ ਵੀ ਸਰਦੀ ਲੱਗ ਰਹੀ ਹੈ, ਮੇਰਾ ਵੀ ਚੋਲਾ ਅੜ ਗਿਆ, ਡਾਕਟਰ ਸਾਹਿਬ ਦੇ ਵੀ ਬਲੱਡ ਵਗ ਗਿਆ, ਸਾਡੇ ਜਿੰਨੇ ਵੀ ਆਪਣੇ ਮੇਰੇ ਵੀਰ ਨੇ ਜਗਜੀਤ ਸਿੰਘ ਜੀ, ਦਵਿੰਦਰ ਸਿੰਘ ਜੀ ਔਰ ਸਾਰੀ ਟੀਮ ਸਾਡੀ ਹੈ, ਵਿੱਕੀ ਜੀ ਔਰ ਸਾਡੇ ਆਪਣੇ ਡਾਕਟਰ ਸਾਹਿਬ ਦੇ ਬੇਟਾ ਜੀ, ਸਾਰੇ ਕੰਡਿਆਂ ਵਿੱਚ ਅੜ ਗਏ ਅਤੇ ਬੜੀ ਮੁਸ਼ਕਿਲ ਅਸੀਂ ਮਤਲਬ ਕਿ ਰਸਤਾ ਲੱਭਿਆ, ਅਤੇ ਵੇਖੋ ਰੋਜ਼ਾਨਾ ਹੈ ਕਿੱਡਾ ਖਤਰਨਾਕ ਹੈ, ਜਿਸ ਤਰ੍ਹਾਂ ਹੁਣ ਬਰਫਾਂ ਪੈਣੀਆਂ ਨੇ ਤੇ ਹੱਥ ਵੀ ਸੁੰਗੜ ਜਾਣੇ ਤੇ ਬੰਦਾ ਡਿੱਗ ਵੀ ਸਕਦਾ ਵਿੱਚ, ਇੱਕ ਵਾਰੀ ਰਸਤਾ ਮੈਂ ਜ਼ਰੂਰ ਚਾਹਾਂਗਾ, ਦਵਿੰਦਰ ਥੋੜ੍ਹਾ ਜਿਹਾ, ਦਵਿੰਦਰ ਕੈਮਰੇ ਨੂੰ ਥੋੜ੍ਹਾ ਜਿਹਾ ਹੋਰ ਕਲੋਜ਼ ਕਰੋ, ਤਾਂ ਕਿ ਇਹ ਰਸਤਾ ਹੈ ਜੀ ਜਿਸ ਰਸਤੇ ਤੋਂ ਪਾਰ ਕਰਕੇ ਆਪ ਇਸ ਰਸਤੇ ਨੂੰ ਦੇਖ ਸਕਦੇ ਹੋ, ਸਾਡੇ ਕੋਲ ਇਸ ਵਕਤ ਕੋਈ ਫਲੈਸ਼ ਨਹੀਂ ਹੈ, ਅਸੀਂ ਆਪਣੇ ਕੈਮਰੇ ਦੀਆਂ ਫਲੈਸ਼ਾਂ ਦੇ ਨਾਲ ਜਾਂ ਸੋਰੀ ਆਪਣੇ ਟੈਲੀਫੋਨ ਦੀਆਂ ਫਲੈਸ਼ਾਂ ਦੇ ਨਾਲ ਹੀ ਕੰਮ ਸਾਰ ਰਹੇ ਹਾਂ, ਸਿਰਫ ਇਸ ਕਰਕੇ ਕਿਉਂਕਿ ਪ੍ਰੋਪਰ ਫਲੈਸ਼ਸ, ਪ੍ਰੋਪਰ ਸਾਰਾ ਸਮਾਨ ਇੱਥੇ ਲਿਆਉਣਾ ਬਹੁਤ ਮੁਸ਼ਕਲ ਹੈ, ਔਰ ਇਹ ਕਿਸ ਤਰ੍ਹਾਂ ਦੇ ਨਾਲ ਪਾਰ ਹੋ ਕੇ ਆਉਂਦੇ ਨੇ, ਹੁਣੇ ਜਿਹੜਾ ਇੱਕ ਵਿਅਕਤੀ ਆਇਆ ਸੀ ਅਰੁਣ ਨਾਮ ਦਾ, ਆਪਨੇ ਦੇਖ ਹੀ ਲਿਆ ਕਿ ਉਸ ਵਕਤ ਸ਼ਾਇਦ ਆਪ ਦੇਖ ਰਹੇ ਹੋਗੇ ਕਿ ਕਿਸ ਤਰ੍ਹਾਂ ਉਹ ਪਾਰ ਹੋ ਕੇ ਆਉਂਦਾ, ਤੋ ਮੈਂ ਇੱਥੇ ਹੀ ਇਜਾਜ਼ਤ ਲਈਏ, ਜਗਜੀਤ ਸਿੰਘ ਜੀ ਸਾਡੇ ਲਈ ਕੀ ਹੁਕਮ ਹੈ ਜੀ, ਇਸ ਪ੍ਰੋਗਰਾਮ ਨੂੰ ਆਪਾਂ
जी इत्थे ही असी मैं आप जी का दास गुरदीप सिंह बाबा हरजीत सिंह साहब के नाल सत्कारयोग जगजीत सिंह जी देविंदर सिंह जी विक्की और सारे जसदीप सिंह साहब सारे असी इत्थे आए हाँ टीम के रूप के विच और साढ़े इन्हां ने कैमरे के मूहरे आउण दा हीला कीता कुछ कने कुछ कु भज गए कुछ कु नहीं आना चाह रहे कुछ कु नूं बार बार किया गया ते ठीक मेरे ख्याल हाँ जी हाँ जी बिल्कुल क्योंकि जिहड़ी उह किसी नौजवान की लत खराब है जिस तरह दसन दे अपने बेटे ने दसा चमकौर सिंह ने लत च कीड़े पै गए ने जो लत जो खोली जाए तो बदबू बड़ी आउंदी है इस करके लत शायद अपनी दिखाने लई तैयार बिल्कुल बिल्कुल इस करके भी वह भी दुखा का मारा ता ही कहना मैं मूंह नहीं सामने मेरा किसी ने अज तक सोचा नहीं बाकी गुरु घर हुंदा शरण देण वास्ते गुरु घर धक्के मारन वास्ते नहीं हुंदा और इस करके भी प्रबंधकां नूं भी बेनती करदे कि जे कोई आउंदा मजबूर इंसान ओहदी मजबूरी का फायदा ना उठाया जाए ओहदे सगो जख्मां ते मलम पट्टी लाई जाए तो क्योंकि गुरु घर के गुण गावे तो हुण देखो किस तरह बेचारे रो के मतलब इस तरह बाबा जी असी सिखी तो दूर कर लैने अपने नौजवानों नूं बजाए कि असी नेड़े लियाण दे ते नेड़े लियाण दा तरीका ते प्यार है सत्कार है शरण है उन्हां नूं गल नाल लाइए इन्हां दे बच्चियां दे कोल बो आ रही है इस वक्त क्योंकि इन्हां ने इशनान नहीं कीते किन्ने किन्ने दिनां तों और फिर बाबा जी इत्थे सानूं पता लगा सीगा असी तुसीं वी देखिया गोलियां वी पईआं होईआं अगर इस हालातां दे विच ड्रग वेचण लिखाण लई मजबूर होए तां मैं उहदे विच वी अपना ही कसूर समझदा जी उह नशा ना खाणगे तां उह सर्दी च मर जाणगे उह नशा खा के अपनी जिंदगी नूं बसर कर रहे आ उहनां नूं ना पता वी असीं परेशान हां क्योंकि पता नहीं किन्ने किन्ने कर्जे चढ़े ने कित्थों पैसा चक के आए ने इतने भी काम नहीं मिल रहे जिस तरह हम वेखो नौजवान किन्ना मतलब कि कोई कितने लुकता फिर क्यों डरते फिरते हैं भी असं जे कि फड़े गए तो जो पैसे चढ़ा के आए हैं उतरन के किस तरह अपनी मजबूरी लुकते हैं बहुत वड्डी मजबूरी है चाह नहीं है इन्हों सो इस करके कि असं संगत नूं बेनती करते हैं कि साध संगत ਤੁਸੀਂ ਵੀ ਇਹਨਾਂ ਨੌਜਵਾਨਾਂ ਦੇ ਵਾਸਤੇ ਕੁਛ ਸੋਚੋ ਮੈਂ ਕਹਿੰਦਾ ਵੀ ਕਈਆਂ ਕੋਲ ਘਰ ਵੀ ਹੁੰਦੇ ਨੇ ਭਾਵੇਂ ਕੋਈ ਲੰਡਨ ਦੇ ਵਿੱਚ ਵੱਸਦਾ ਭਾਵੇਂ ਕਿਤੇ ਕੋਈ ਵੱਸਦਾ ਇਹੋ ਜਿਹੇ ਨੌਜਵਾਨਾਂ ਨੂੰ ਫੜ ਕੇ ਉੱਥੇ ਖੜੋ ਉਹਨਾਂ ਨੂੰ ਪਿਆਰ ਮੁਹੱਬਤ ਦੀ ਬੋਲੀ ਦੱਸੋ ਤੇ ਬਾਕੀ ਗੱਲ ਹੈ ਵੀ ਜਿਹੜੇ ਨੌਜਵਾਨ ਕੇਸਾਧਾਰੀ ਨੇ ਗੁਰੂ ਘਰ ਦੇ ਪ੍ਰਬੰਧਕਾਂ ਨੂੰ ਵੀ ਬੇਨਤੀ ਕਰਦੇ ਕਿ ਤੁਸੀਂ ਉਹਨਾਂ ਨੂੰ ਇਸ਼ਨਾਨ ਵਾਸਤੇ ਥੋੜੀ ਜਗ੍ਹਾ ਦੇ ਦਿਆ ਕਰੋ ਵੀ ਇਸ਼ਨਾਨ ਕਰੋ ਤੁਸੀਂ ਆਪਣੀ ਕਿਰਿਆ ਸੋਧੋ ਤੇ ਚੰਗੀ ਗੱਲ ਹੈ ਕਿਉਂਕਿ ਕੇਸਾਂ ਦੀ ਸੰਭਾਲ ਕਰ ਸਕਣ ਜਿਹੜੇ ਵਿਚਾਰੇ ਹੁਣ ਨੌਜਵਾਨ ਨੇ ਸਾਨੂੰ ਦੱਸਿਆ ਵੀ ਉਹਨਾਂ ਦੀ ਜਟਾਂ ਬੱਝ ਗਈਆਂ ਨੇ ਕਿਉਂਕਿ ਇਸ਼ਨਾਨ ਕੀਤਾ ਨੂੰ ਬੜਾ ਚਿਰ ਹੋ ਗਿਆ ਸਰੀਰ 'ਚ ਬਦਬੂ ਆ ਰਹੀ ਹੈ ਅਤੇ ਸਾਡਾ ਆਪਣਾ ਕਸੂਰ ਹੈ ਕਿ ਅਸੀਂ ਉਹਨਾਂ ਨੂੰ ਇਸ਼ਨਾਨ ਨਹੀਂ ਕਰਨ ਦਿੰਦੇ ਗੁਰੂ ਘਰ ਦੇ ਵਿੱਚ ਵੜਨ ਨਹੀਂ ਦਿੰਦੇ ਫਿਰ ਲੰਗਰ ਤੋਂ ਵੀ ਅਸੀਂ ਵਰਜਦੇ ਹਾਂ ਅਤੇ ਗੁਰੂ ਘਰ 'ਤੇ ਲੰਗਰ ਜਿਹੜਾ ਹੈ ਇਹ ਬੜਾ ਜ਼ਰੂਰੀ ਹੈ ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਬਾਬਾ ਹਰਜੀਤ ਸਿੰਘ ਸਾਹਿਬ ਜੀ ਦਾ ਸਿੱਖ ਚੈਨਲਸ ਦੇ ਵਿਊਰਸ ਆਪਣੇ ਇਹ ਪ੍ਰੋਗਰਾਮ ਦੇਖਿਆ ਸਾਡਾ ਅਸੀਂ ਇਹ ਸਿੱਧਾ ਪ੍ਰਸਾਰਣ ਕਰ ਰਹੇ ਹਾਂ ਕਿਸ ਜਗ੍ਹਾ ਤੋਂ ਕਰ ਰਹੇ ਹਾਂ ਇਹ ਇਸ ਕਰਕੇ ਮੈਂ ਨਹੀਂ ਦੱਸ ਸਕਦਾ ਕਿਉਂਕਿ ਇਹ ਬੱਚੇ ਇਸ ਵਕਤ ਡਰੇ ਹੋਏ ਨੇ ਲੇਕਿਨ ਇਹ ਇੱਕ ਦੋ ਟਾਊਨਾਂ ਨੂੰ ਮਿਲਾਉਣ ਵਾਲਾ ਇੱਕ ਬਾਰਡਰ ਏਰੀਆ ਹੈ ਅਗਰ ਵਾਕਈ ਆਪ ਇਹਨਾਂ ਬੱਚਿਆਂ ਦੀ ਮਦਦ ਕਰਨਾ ਚਾਹੁੰਦੇ ਹੋ ਅਗਰ ਵਾਕਈ ਆਪ ਚਾਹੁੰਦੇ ਹੋ ਤਾਂ ਸਾਡੇ ਨਾਲ ਆਓ ਹੱਥ ਨਾਲ ਹੱਥ ਮਿਲਾਓ ਸਾਡੇ ਮੋਢੇ ਨਾਲ ਮੋਢਾ ਲਾਓ ਆਓ ਸਿੱਖ ਚੈਨਲਸ 'ਤੇ ਵਿਊਰ ਆਪਸ ਦੇ ਵਿੱਚ ਮਿਲ ਕੇ ਮਦਦ ਕਰੀਏ ਮੈਂ ਆਪ ਜੀ ਨੂੰ ਸਿੱਖ ਚੈਨਲ ਦਾ ਆਪਣਾ ਨੰਬਰ ਦੱਸ ਦਿੰਦਾ 02-01-21 ਕਿਉਂਕਿ ਜਗਜੀਤ ਥੋੜ੍ਹਾ ਜਿਹਾ ਮੇਰੇ ਕੋਲ ਆ ਜਾਓ ਮੈਨੂੰ ਇੱਕ ਵਾਰੀ ਨੰਬਰ ਦੱਸ ਦਿਓ ਕਿਉਂਕਿ ਨੰਬਰ ਮੈਨੂੰ ਯਾਦ ਨਹੀਂ ਹੈ 01-21-380-1050 ਵੈਸੇ ਵੀ ਸਾਡਾ ਨੰਬਰ ਸਾਡੇ ਸਕਰੋਲ ਦੇ ਉੱਤੇ ਸਾਡੀ ਸਕਰੀਨ ਦੇ ਉੱਤੇ ਹਮੇਸ਼ਾ ਹੀ ਆਉਂਦਾ ਰਹਿੰਦਾ ਫਲੈਸ਼ ਹੁੰਦਾ ਰਹਿੰਦਾ ਆਪ ਜ਼ਰੂਰ ਸਾਡੇ ਨਾਲ ਇਸ ਪ੍ਰੋਗਰਾਮ ਦੇ ਬਾਬਤ ਘੱਟੋ ਘੱਟ ਰਾਫਤਾ ਜ਼ਰੂਰ ਕਰਿਓ ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਕਿ ਅਸੀਂ ਇੱਕ ਦਰਦ ਰੱਖਦੇ ਹਾਂ ਆਪਣੇ ਉਹਨਾਂ ਵਾਸਤੇ ਜਿਹੜੇ ਸਾਡੇ ਹੀ ਬੱਚੇ ਨੇ ਆਪਣੇ ਲੋਕਾਂ ਨੂੰ ਅਸੀਂ ਡੇ ਤੜਨਾ ਆ ਜਾਓ ਅਗਰ ਗੱਲ ਕਰਨਾ ਚਾਹੁੰਦੇ ਹੋ ਤਾਂ ਨਹੀਂ ਜੀ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਤੁਸੀਂ ਹੁਣ ਪਲੀਜ਼ ਜਾਓ ਅਸੀਂ ਸੋਈ ਹਾਂ ਮੁੰਡੇ ਖੜੇ ਆ ਜੀ ਮੁੰਡੇ ਠੀਕ ਹੈ ਜੀ ਠੀਕ ਹੈ ਠੀਕ ਹੈ ਜੀ ਠੀਕ ਹੈ ਠੀਕ ਹੈ ਜੀ ਬਿਲਕੁਲ ਠੀਕ ਹੈ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਭ ਦਾ ਸ਼ੁਕਰੀਆ ਔਰ ਇਸ ਗੱਲ ਦੀ ਤੁਸੀਂ ਤਸੱਲੀ ਰੱਖਣਾ ਕਿ ਵਾਹਿਗੁਰੂ ਸਭ ਭਲੀ ਕਰੇਗਾ ਗੁਰੂ ਕਿਰਪਾ ਕਰੇਗਾ ਜੀ ਬਿਲਕੁਲ ਬਹੁਤ ਧੰਨਵਾਦ ਤੁਹਾਡਾ ਉਹ ਕਹਿੰਦੇ ਨੇ ਕਿ ਬੱਚੇ ਜਿਹੜੇ ਦੌੜ ਗਏ ਨੇ ਉਹਨਾਂ ਨੇ ਆ ਕੇ ਆਰਾਮ ਕਰਨਾ ਤਾਂ ਬਿਲਕੁਲ ਅਸੀਂ ਇੱਥੇ ਹੀ ਆਪ ਜੀ ਤੋਂ ਵਿਦਾ ਲੈਂਦੇ ਹਾਂ ਮੈਂ ਲੈ ਚੱਲਦਾ ਵਾਪਸ ਆਪ ਜੀ ਨੂੰ ਸਿੱਖ ਚੈਨਲ ਦੇ ਸਟੂਡੀਓ ਵਿਖੇ ਮੈਨੂੰ ਆਪਣੇ ਦਾਸ ਗੁਰਦੀਪ ਸਿੰਘ ਨੂੰ ਬਾਬਾ ਹਰਜੀਤ ਸਿੰਘ ਦੇ ਨਾਲ ਔਰ ਸਾਡੀ ਸਾਰੇ ਕਰਿਊ ਸਾਡੀ ਸਾਰੀ ਟੀਮ ਦੇ ਨਾਲ ਇਜਾਜ਼ਤ ਦੇਣੀ ਬਹੁਤ ਬਹੁਤ ਆਪ ਜੀ ਦਾ ਧੰਨਵਾਦ ਪਰ ਇਸ ਬਾਰੇ ਸੋਚਣਾ ਜ਼ਰੂਰ ਔਰ ਦੇਖਦੇ ਰਹਿਣਾ ਜੀ ਸਿੱਖ ਚੈਨਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ